अपना मार्गदर्शन धन धन साहिब श्री गुरु ग्रंथ साहिब महाराज की बाणी गुरु कर रहे हैं। जो आप भुल चुके हाँ वो गुरबाणी गुरु के गुरु साहबान भगत जन सानू समझा के गए हैं। आओ फिर आप गुरबाणी गुरु नू पुछी जाइए तो सानू दसी जाएंगे। आपां पुछिया सच्चे पातशाह मालक दुनिया बनाने वाला एक है कि दो है, तो दस देने कि मालक एक है, सभना जिया का एक दाता, मालक एक है। ये चंगी तरह समझ लेना, एका नहीं है, एका नहीं है। दसिया गया भी वो एक ही है, बस वो जो एक है मालक, वो मालक प्रकाशमान है। की है जी? अचल मूर्त अनुभव प्रकाश अमतोज कही जय। और वो जरे जरे विच है, कण कण विच है, इतों तक कि वो धरती विच भी है, वो पानी विच भी है, वो अग विच भी है, वो आकाश तो लैके पताल तो लैके आकाश तक भी है। लेकिन है वो जरे जरे विच, पर आपां देखिया नहीं, पर आपां पहलां देखिया नहीं सी। जदों आपां गुरु ग्रंथ साहिब महाराज की शरण विच आए तो गुरबाणी गुरु ने सानू भेज दिता कि तुसी उस एक दा भेद लो जो जरे जरे विच है, कण कण विच है, सर्वव्यापी है। हुण आपां नू भेद किने दिता? गुरबाणी गुरु दे विच दस्या गया है जिहड़े साडे मन ने वो एक दे बच्चे ने, सच दे बच्चे ने। कौन? साडे मन। मन दे नां ने हरजन चित, ये सारे मन दे नां ने। हुण गुरमुख प्यारिओ, साडे सारिआं दे मनां दा इक्को ही माता पिता है, एक पिता एक सकेहां बारे। हुण मालक ने एक ने जदों सृष्टि शुरू कीती ते गुरु नानक देव महाराज जी भेद दे रहे ने भी मालक इक्को ही है। मालक बाणी कित्थों शुरू हुंदी है जी? एक तो, एक ओंकार तो नहीं, एक तो शुरू हुंदी है। मालक एक है, एक तो बाद फिर की बनिया? मालक ने जिथे खेड़ शुरू करना सी उन्हां नूं कहिंदे ने त्रै गुण। की कहिंदे ने? तीन गुण, रजो गुण तमो गुण सतो गुण। गुण गया जी इन्हां नूं, अवगुण नहीं गया। की गया? गुण। तीन गुण, रज गुण तम गुण सत गुण, ये कहिए तेरी सब माया, इनू माया कहिंदे ने। हुण ओह त्रै गुणां दे विच साडे मन ने आउणा है। त्रै गुणां दे विच किन्ने आउणा जी? साडे मन ने आउणा। मालक ने मन बच्चे नूं आपदे तो पैदा करके इत्थे त्रै गुणां दे विच भेजणा है। ते फिर की बनाए? तीन तिया बनाया। इत्थे गौर करिओ थोड़ी जी, इत्थों मूँह खुल्या होया, आ नाल भी है, समझ लगी जी? ये नाल नहीं है, ये त्रै गुण। ऊड़ा नहीं है, ऊड़े का मूँह बंद हुंदा है। इत्थों मालक ने मन बच्चे नूं त्रै गुणा विच खेड खेडन भेजिया। तो मालक नूं ब्रह्म भी कहिंदे ने, पार ब्रह्म भी कहिंदे ने। महाराज कहिंदे त्रै गुण माया, त्रै गुण माया ब्रह्म की कीनी। किन्ने कीती इह बनाई? मालक ने। त्रै गुण माया ब्रह्म की कीनी, कहो कवन बिद तरीए रे। कहिंदे भी विचारो किवें तरीए त्रै गुण माया दे विचों। ਇੱਥੇ ਹੁਣ ਗੁਰਬਾਣੀ ਗੁਰੂ ਦੱਸ ਰਹੇ ਨੇ, ਕਹਿੰਦੇ ਜੇ ਤ੍ਰੈ ਗੁਣ ਮਾਇਆ ਦੇ ਵਿੱਚੋਂ ਨਿਕਲਣਾ ਹੈ ਤਾਂ ਸਾਡੇ ਮਨਾਂ ਨੇ ਪਦਵੀ ਲੈਣੀ ਆ। ਇੱਕ ਪਦਵੀ ਆ ਸੰਤ ਦੀ, ਇੱਕ ਸਾਧੂ ਦੀ, ਇੱਕ ਭਗਤ ਦੀ, ਇੱਕ ਬ੍ਰਹਮ ਗਿਆਨੀ ਦੀ, ਸੰਸਪਾਹੀ ਦੀ, ਗੁਰਮੁਖ ਦੀ। ਇਹ ਅਲੱਗ ਅਲੱਗ ਅਹੁਦੇ ਨੇ, ਪਦਵੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਪਦਵੀ ਹੈ ਸਾਧੂ ਦੀ। ਕਹਿੰਦੇ ਵੀ ਸਾਧੂ ਜਨ ਦੇ ਤੁਸੀਂ ਜਦੋਂ ਸੰਗ ਕਰੋਗੇ, ਉਹਨਾਂ ਨਾਲ ਬੈਠੋਗੇ, ਵਿਚਾਰਾਂ ਕਰੋਗੇ, ਅਤੇ ਆਪਣਾ ਜਿਹੜਾ ਮਨ ਹੈ ਇਹ ਭਾਵ ਸਾਗਰ ਵਿੱਚੋਂ, ਤ੍ਰੈਗੁਣ ਮਾਇਆ ਦੇ ਵਿੱਚੋਂ ਬਾਹਰ ਨਿਕਲ ਜਾਏਗਾ, ਤਰ ਜਾਏਗਾ,
ਮਾਲਕ ਨਾਲ ਮਿਲਾਪ ਕਰ ਲਏਗਾ। ਅਤੇ ਕੀ ਕਹਿੰਦੇ, ਕਹਿੰਦੇ ਇਹ ਨਿਸ਼ਾਨੀ ਸਾਧਕੀ, ਇਹ ਨਿਸ਼ਾਨੀ ਸਾਧ ਕਿੰਨੇ ਬਣਨਾ, ਸਾਡੇ ਮਨ ਨੇ, ਇਹ ਨਿਸ਼ਾਨੀ ਸਾਧਕੀ ਜਿਸ ਭੇਟਤ ਤਰੀਏ, ਜਿਹਦੇ ਨਾਲ ਭੇਟ ਹੋਣ ਦੇ ਨਾਲ, ਵਿਚਾਰ ਕਰਨ ਦੇ ਨਾਲ, ਡਿਸਕਸ ਕਰਨ ਦੇ ਨਾਲ ਅਸੀਂ ਤਰ ਸਕਦੇ ਹਾਂ। ਜਮ ਕੰਕਰ ਨੇੜ ਨਾ ਆਵੀ ਫਿਰ ਬਹੁੜ ਨਾ ਮਰੀਏ। ਕਹਿੰਦੇ ਜਮ ਜਿਹੜੇ ਨੇੜੇ ਨਹੀਂ ਆਉਣਗੇ, ਦੁਬਾਰਾ ਫਿਰ ਜੂਨਾਂ 'ਚ ਨਹੀਂ ਆਉਣਾ ਪਏਗਾ। ਕਿਹਦੀ ਸੰਗਤ ਕਰਕੇ? ਸਾਧੂ ਦੀ ਸੰਗਤ ਕਰਕੇ। ਹੁਣ ਗੁਰਮੁਖ ਪਿਆਰਿਓ, ਇੱਕ ਤੋਂ ਸਾਡੇ ਮਨ ਨੂੰ ਪੰਜਾਂ ਤੱਤਾਂ ਨੂੰ ਪ੍ਰਗਟ ਕੀਤਾ ਗਿਆ। ਸੁਨ ਵਿੱਚੋਂ ਮਾਲਕ ਨੂੰ ਸੁਨ ਕਹਿੰਦੇ ਨੇ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ, ਆਪ ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਸੁਨ ਵਿੱਚੋਂ ਪੰਜ ਤੱਤ ਪ੍ਰਗਟ ਕਰਕੇ ਪੰਜਾਂ ਤੱਤਾਂ ਤੋਂ ਸਾਡੇ ਮਨ ਦਾ ਜਨਮ ਕਰਾਇਆ। ਇਹ ਮਨ ਕਰਮਾਂ, ਇਹ ਮਨ ਧਰਮਾਂ, ਇਹ ਮਨ ਪੰਜ ਤੱਤ 'ਤੇ ਜਨਮਾਂ, ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਪੰਜਾਂ ਤੱਤਾਂ ਤੋਂ ਮਾਲਕ ਨੇ ਜਨਮ ਕਰਾ ਕੇ ਮਨ ਦਾ ਇਹ ਤ੍ਰੈ ਗੁਣਾਂ ਦੇ ਵਿੱਚ ਭੇਜ ਦਿੱਤਾ। ਮਾਲਕ ਨੇ ਆਪਦਾ ਇੱਕ ਛੋਟਾ ਰੂਪ ਤਿਆਰ ਕੀਤਾ, ਇੱਕ ਤੋਂ ਅਨੇਕ ਰੂਪ ਵਿੱਚ, ਇੱਕ ਤੋਂ ਅਨੇਕ ਰੂਪ, ਏਕ ਹੈ ਅਨੇਕ ਹੈ। ਇੱਥੋਂ ਜਿਹੜਾ ਤ੍ਰੈ ਗੁਣਾਂ ਦੇ ਵਿੱਚੋਂ ਨਿਕਲ ਗਿਆ, ਇੱਥੇ ਇਹਨੂੰ ਮਿਲ ਗਿਆ ਇੱਕ ਨੂੰ, ਕਿਉਂਕਿ ਮੂੰਹ ਖੋਲਿਆ ਹੋਇਆ ਊੜੇ ਦਾ ਉੱਪਰੋਂ। ਇਸ ਮਾਲਕ ਨੂੰ ਇੱਕ ਮਿਲੇ, ਮਿਲ ਜਾਏਗਾ ਇੱਕ ਨੂੰ, ਤਾਂ ਫਿਰ ਕੀ ਹੋ ਜਾਏਗਾ? ਆਪਣੇ ਵਿੱਚੋਂ ਜਿਹਦਾ ਮਾਨ ਇੱਕ ਨੂੰ ਮਿਲ ਗਿਆ, ਉਹ ਇੱਕ ਦਾ ਰੂਪ ਹੋ ਜਾਏਗਾ। ਹਰ ਹਰ ਜਨ ਦੋਏ ਏਕ ਹੈ, ਏਕ ਹੈ ਅਨੇਕ ਹੈ ਫਿਰ ਇੱਕ ਹੈ, ਫਿਰ ਇੱਕ ਰੂਪ ਹੋ ਜਾਂਗੇ। ਹੁਣ ਗੁਰਮੁਖ ਪਿਆਰੇ, ਇਸ ਤੋਂ ਅੱਗੇ ਚਲੀਏ। ਮਾਲਕ ਨੂੰ ਕਹਿ ਦਿੱਤਾ ਸੱਤ, ਮਾਲਕ ਨੂੰ ਕਹਿ ਦਿੱਤਾ ਜੀ ਸੱਤ, ਇੱਕ ਨੂੰ ਕਹਿ ਦਿੱਤਾ ਸੱਤ, ਅਤੇ ਮਾਲਕ ਦੇ ਮੁੱਖ ਦੀ ਆਵਾਜ਼ ਨੂੰ ਕਹਿ ਦਿੱਤਾ ਨਾਮ, ਸੱਤ ਨਾਮ। ਇੱਕ ਤੋਂ ਆਕਾਰ ਪੈਦਾ ਹੋਏ, ਓਂਕਾਰ ਭਾਸ਼ਾ ਸ਼ੁਰੂ ਹੋ ਗਈ। ਆਪਣੀ ਭਾਸ਼ਾ ਵਿੱਚ ਇੱਕ ਨੂੰ ਸੱਤ ਕਹਿ ਦਿੱਤਾ, ਹਿੰਦੀ 'ਚ ਸੱਤ ਕਹਿੰਦੇ ਆ ਅਤੇ ਪੰਜਾਬੀ ਵਿੱਚ ਸੱਤ ਨੂੰ ਸੱਚ ਕਹਿੰਦੇ ਆ। ਆਦਿ ਸੱਚ ਜੁਗਾਦ ਸੱਚ ਆਪਾਂ ਬਾਣੀ 'ਚ ਪੜ੍ਹਦੇ ਹਾਂ। ਇੱਕ ਓਂਕਾਰ, ਇੱਕ ਤੋਂ ਆਕਾਰ ਕਿਵੇਂ ਪੈਦਾ ਹੋਏ, ਨਾਮ ਦੇ ਉੱਪਰ ਸੂਖਮ ਆਕਾਰ ਦਿੱਤੇ ਗਏ। ਇਹ ਇੱਕ ਬੋਲੇ, ਆਵਾਜ਼ ਪ੍ਰਗਟ ਹੋਈ, ਉਹ ਆਵਾਜ਼ ਦੇ ਉੱਪਰ ਸੂਖਮ ਆਕਾਰ ਦਿੱਤੇ ਜਾ ਰਹੇ ਨੇ, ਫਟਾਫਟ ਫਟਾਫਟ ਦਿੱਤੇ ਜਾ ਰਹੇ ਨੇ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ, ਆਕਾਰ ਲੈ ਕੇ ਇੱਥੇ ਤ੍ਰੈ ਗੁਣਾਂ ਦੇ ਵਿੱਚ ਆਏ। ਇੱਥੇ ਫਿਰ ਆਪਣੀ ਭਾਸ਼ਾ ਜਿਹੜੀ ਆਪਾਂ ਬੋਲਦੇ ਹਾਂ ਘਰਾਂ ਦੇ ਵਿੱਚ, ਸਕੂਲਾਂ ਕਾਲਜਾਂ ਦੇ ਵਿੱਚ, ਉਹ ਭਾਸ਼ਾ ਸ਼ੁਰੂ ਹੋਈ। ਉਸ ਭਾਸ਼ਾ ਦੇ ਵਿੱਚ ਫਿਰ ਇੱਕ ਨੂੰ ਕਹਿ ਦਿੱਤਾ ਸੱਤ, ਅਤੇ ਮਾਲਕ ਦੀ ਆਵਾਜ਼ ਨੂੰ ਕਹਿ ਦਿੱਤਾ ਨਾਮ, ਸੱਤ ਨਾਮ। ਹੁਣ ਸੋਚੋ ਸਾਰੇ ਜਾਣੇ, ਕਰਤਾ ਪੁਰਖ ਕੌਣ ਆ? ਇੱਕ ਕਰਤਾ ਪੁਰਖ ਕੌਣ ਆ ਜੀ? ਨਿਰਭਉ ਨਿਰਵੈਰ ਕੌਣ ਆ? ਇੱਕ ਨਿਰਭਉ ਨਿਰਵੈਰ ਅਕਾਲ ਮੂਰਤ ਆਪਣੇ ਆਪ ਵਿੱਚ ਕੌਣ ਆ? ਜੂਨਾ ਵਿੱਚ ਨਹੀਂ ਆਇਆ, ਜੂਨੀ ਸਾਹਿਬਾਂ ਕੌਣ? ਇੱਕ। ਫਿਰ ਕਹਿੰਦੇ ਜਪੋ, ਕਹਿੰਦੇ ਗੁਰਪ੍ਰਸ਼ਾਦ ਜਪ, ਗੁਰੂ ਦੀ ਕਿਰਪਾ ਦੁਆਰਾ ਜਪ। ਕਿਹਨੂੰ? ਇਸ ਇੱਕ ਨੂੰ। ਇਸ ਇੱਕ ਨੂੰ ਕਹਿੰਦੇ ਨੇ ਆਦ ਸੱਚ, ਜੁਗਾਦ ਸੱਚ ਹੈ ਪੀ ਸੱਚ, ਨਾਨਕ ਹੋਸੀ ਪੀ ਸੱਚ। ਹੁਣ ਗੁਰਮੁਖ ਪਿਆਰਿਓ, ਇੱਕ ਤੋਂ ਖੇਲ ਸ਼ੁਰੂ ਹੋਇਆ ਸਾਰਾ। ਹੁਣ ਆਪਾਂ ਇੱਥੇ ਸਮਝਣਾ ਕਿ ਆਹ ਜਿਹੜੇ ਸਾਡੇ ਸਰੀਰ ਨੇ, ਮੈਂ ਆਪਦਾ ਸਮਝਣਾ, ਤੁਸੀਂ ਆਪੋ ਆਪਣਾ ਸਮਝਣਾ। ਨਾਮ ਲਿਖਦਾ ਹੁੰਦਾ ਜੀ, ਕਈ ਵਾਰੀ ਦੂਰੋਂ ਨਹੀਂ ਪੜ੍ਹਿਆ ਜਾਂਦਾ। ਨਾਮ ਕਿੱਥੇ ਆ ਸਾਰਿਆਂ ਦੇ? ਇੱਥੇ ਆ ਮਸਤਕ ਦੇ। ਸੁਖਮਣੀ ਕਿੱਥੇ ਆ? ਇੱਥੇ ਆ ਮਸਤਕ ਦੇ। ਮਸਤਕ ਪਦਮ ਦੁਆਲੇ ਮਣੀ, ਮਣੀ ਇੱਥੇ ਆ। ਇਹ
ये जो मालिक ने खेड बनाया दिन ते रात दा खेड बनाया दिवस रात दुई दाई दया खेले सगल जगत सारा संसार सारा वर्ल्ड दिन ते रात दा हुण जदों सवेरे असी शरीर विच प्रवेश हुंने आ इस नाम नूं छड्ड के नाम नूं छड्दे आ नाम नालों साडी लिब टुटदी आ आम जीवां दी जिन्हां नूं ज्ञान नहीं वो सीधा पौन नाल मिल जांदे आ किहदे नाल मिलदे पौन नाल लेकिन जिहड़े गुरमुख ने वो जदों सवेरे शरीर विच आउंदे ने सवेरे भावें आपां पै ही आ बैड दे उत्ते लेकिन मन आ चुक्या हुंदा शरीर विच ते गुरमुख आउंदे आ की करदे ने मालक नूं देखदे ने ते फतेह बुलाउंदे ने सवेरे उठ के फतेह बुलाउंदे ने वाहिगुरू जी का खालसा वाहिगुरू जी की फतेह किथे देखदे ने इत्थे देख के फतेह बुलाई मालक नूं फिर मालक दी आवाज़ नाम नूं सुनिया नाम नूं सुन के फिर सिमरन कीता वाह गुरु फिर वह संसार दे जिहड़े कारोबार ने इन्हां दे विच आउंदे ने ते फिर इत्थे मन जदों आउंदा है जिहड़ा सानूं पौन दित्ती जा रही है फिर पौन नूं भी छड्ड दिंदा मन पौन नूं छड्ड के कित्थे खेड खेडदा जी त्रै गुणां दे विच कित्थे आउंदा जी आ त्रै गुण बनाए ने ਜਦੋਂ ਮਨ ਸਵੇਰੇ ਸਰੀਰ ਵਿੱਚ ਆਇਆ ਨਾਮ ਨੂੰ ਛੱਡ ਕੇ ਨਾਮ ਨਾਲੋਂ ਲਿਵ ਟੁੱਟੀ ਕਿੱਥੇ ਆਇਆ ਜੀ ਪੌਣ ਨਾਲ ਮਿਲਿਆ ਕਿਹਦੇ ਨਾਲ ਮਿਲਿਆ ਪਹਿਲਾਂ ਪੌਣ ਨਾਲ ਮਿਲਣ ਸਾਰ ਦਸਵਾਂ ਦਰਵਾਜ਼ਾ ਬੰਦ ਹੋ ਗਿਆ ਨੌ ਦਰਵਾਜ਼ੇ ਖੁੱਲ੍ਹ ਗਏ ਹੁਣ ਨੌ ਦਰਵਾਜ਼ੇ ਕਿਹਦੇ ਨਾਲ ਖੁੱਲ੍ਹਦੇ ਆ ਜੀ ਪੌਣ ਦੇ ਨਾਲ ਕਿਹਦੇ ਨਾਲ ਜੀ ਜਦੋਂ ਮਨ ਪੌਣ ਨਾਲ ਮਿਲਦਾ ਆ ਕੇ ਰਾਤ ਨੂੰ ਪੌਣ ਛੱਡ ਜਾਂਦੇ ਆਪਾਂ ਸੁੱਤੇ ਹੋਏ ਅਤੇ ਸਵੇਰੇ ਜਦੋਂ ਸਰੀਰ ਵਿੱਚ ਆਉਂਦੇ ਹਾਂ ਪੌਣ ਨਾਲ ਮਨ ਮਿਲਦਾ ਟੱਚ ਕਰਦਾ ਪੌਣ ਨੂੰ ਤਾਂ ਫਟਾਫਟ ਨੌ ਦਰਵਾਜ਼ੇ ਖੁੱਲ੍ਹ ਜਾਂਦੇ ਆ ਦਸਵਾਂ ਬੰਦ ਹੋ ਜਾਂਦਾ ਗੁਰਬਾਣੀ 'ਚ ਲਿਖਿਆ ਪੌਣ ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ ਗੁਰਦੁਆਰੇ ਲਾਏ ਭਾਵ ਨੇ ਇੱਕ ਨਾ ਦਸਵਾਂ ਦੁਆਰ ਦਿਖਾਇਆ ਪੌਣ ਵਿੱਚ ਮਿਲ ਗਿਆ ਫਿਰ ਪੌਣ ਨੂੰ ਛੱਡਦਾ ਇੱਥੇ ਸਮਝਣਾ ਸਾਰਿਆਂ ਨੇ ਫਿਰ ਪੌਣ ਨੂੰ ਛੱਡਦਾ ਤੁਹਾਨੂੰ ਕੋਈ ਪਤਾ ਨਹੀਂ ਹੁੰਦਾ ਪੌਣ ਸਾਹ ਕਿੱਥੋਂ ਆ ਰਿਹਾ ਲੇਕਿਨ ਮਨ ਕਿੱਥੇ ਹੁੰਦਾ ਵਿਚਾਰਾਂ 'ਚ ਕਿੱਥੇ ਹੁੰਦਾ ਜੀ ਸੋਚਾਂ ਦੇ ਵਿੱਚ ਖਿਆਲਾਂ ਦੇ ਵਿੱਚ ਫਿਕਰਾਂ ਦੇ ਵਿੱਚ ਟੈਨਸ਼ਨਾਂ ਦੇ ਵਿੱਚ ਉਹ ਆਹ ਇਲਾਕਾ ਉਹ ਕਿਹੜਾ ਇਲਾਕਾ ਜੀ ਇਹ ਸਰੀਰ ਦ੍ਰਿਸ਼ਮਾਨ ਆ ਜੀ ਇਹ ਦਿਸਦਾ ਨਾ ਦ੍ਰਿਸ਼ਮਾਨ ਮਤਲਬ ਕਿ ਦਿਸਦਾ ਆਹ ਜਿਹੜਾ ਇਲਾਕਾ ਜਿੱਥੇ ਖੇਡ ਖੇਡਦਾ ਇਹ ਸੂਖਮ ਇਲਾਕਾ ਹੈ ਇਹ ਕਿਹੜਾ ਇਲਾਕਾ ਜੀ ਸੂਖਮ ਇਲਾਕਾ ਇਹ ਰਜੋ ਗੁਣ ਤਮੋ ਗੁਣ ਅਤੇ ਸਤੋ ਗੁਣ ਇਹ ਸੂਖਮ ਇਲਾਕਾ ਇਸ ਸੂਖਮ ਇਲਾਕੇ ਦਾ ਜਿਹੜਾ ਮੁਖੀ ਹੈ ਉਹ ਕੌਣ ਆ ਕਾਲ ਹੁਣ ਮਨ ਬੱਚਾ ਜਦੋਂ ਮਾਲਕ ਕੋਲੋਂ ਆਉਂਦਾ ਉੱਪਰੋਂ ਇੱਥੋਂ ਆਉਂਦਾ ਰਾਤ ਨੂੰ ਆਪਾਂ ਜਦੋਂ ਸੌਂਦੇ ਹਾਂ ਨਾ ਇੱਥੋਂ ਮਨ ਇੱਥੇ ਚਲਾ ਜਾਂਦਾ ਸਹਿਜ ਸੁਭਾਅ ਹੀ ਆਪਾਂ ਸੌਂਦੇ ਹਾਂ ਮਾਲਕ ਕਾਲ ਨੂੰ ਕਹਿ ਹੁਕਮ ਕਰਦਾ ਮੇਰੇ ਬੱਚੇ ਨੇ ਆਉਣਾ ਰਾਹ ਦੇ ਦੇ ਉਹ ਰਾਹ ਛੱਡ ਦਿੰਦਾ ਅਤੇ ਮਨ ਬੱਚਾ ਮਾਲਕ ਕੋਲ ਚਲਾ ਜਾਂਦਾ ਲੇਕਿਨ ਹੁਣ ਆਪਾਂ ਉਵੇਂ ਨਹੀਂ ਜਾਂਦੇ ਹੁਣ ਆਪਾਂ ਪਹਿਲਾਂ ਸਿਮਰਨ ਕਰਦੇ ਹਾਂ ਫਿਰ ਅਨਹਦ ਸ਼ਬਦ ਸੁਣਦੇ ਹਾਂ ਅਤੇ ਫਿਰ ਸਰੀਰ ਤੋਂ ਵੱਖ ਹੋ ਜਾਂਦੇ ਹਾਂ ਇੱਥੇ ਚਲੇ ਜਾਂਦੇ ਇੱਥੋਂ ਜਦੋਂ ਆਉਂਦੇ ਆਪਾਂ ਦਸਵੇਂ ਦੁਆਰ ਦੇ ਵਿੱਚ ਦੀ ਦਸਵੇਂ ਦੁਆਰ ਦੇ ਵਿੱਚ ਨਾਮ ਹੈ ਫਿਰ ਨਾਮ ਨੂੰ ਛੱਡਦੇ ਹਾਂ ਅਤੇ ਕਿੱਥੇ ਆਉਂਦੇ ਹਾਂ ਪੌਣ ਦੇ ਵਿੱਚ ਕਿੱਥੇ ਆਉਂਦੇ ਪੌਣ ਦੇ ਇਲਾਕੇ ਦੇ ਵਿੱਚ ਪੌਣ ਦੇ ਇਲਾਕੇ ਦੇ ਵਿੱਚ ਜਦੋਂ ਮਨ ਆਇਆ ਕਾਲ ਨੂੰ ਪਤਾ ਲੱਗ ਗਿਆ ਕਾਲ ਨੂੰ ਪਤਾ ਲੱਗ ਗਿਆ ਕਿ ਮਨ ਆ ਗਿਆ ਮਨ ਕੌਣ ਆ ਜੀ ਅਕਾਲ ਪੁਰਖ ਦਾ ਬੱਚਾ ਅਤੇ ਅਕਾਲ ਪੁਰਖ ਕੌਣ ਆ ਮਨ ਦਾ ਪਿਤਾ ਮਨ ਦਾ ਪਿਤਾ ਅਤੇ ਜਿਹੜਾ ਸਾਡਾ ਪਿਤਾ ਹੈ ਉਹ ਰਾਜਿਆਂ ਦਾ ਰਾਜਾ ਹੈ ਉਹ ਰਾਜਿਆਂ ਦਾ ਰਾਜਾ ਹੈ ਅਤੇ ਜਿਹਦੇ ਜਿਨ੍ਹਾਂ ਦਾ ਪਿਤਾ ਰਾਜਾ ਹੋਵੇ ਅਤੇ ਉਹਨਾਂ ਦੇ ਬੱਚੇ ਕੀ ਬਣਦੇ ਨੇ ਰਾਜੇ ਹੀ ਹੁੰਦੇ ਨੇ ਉਹਨਾਂ ਦੇ ਬੱਚੇ ਵੀ ਕੀ ਹੁੰਦੇ ਨੇ ਰਾਜੇ ਹੁੰਦੇ ਨੇ ਇਸ ਕਰਕੇ ਮਨ ਵੀ ਰਾਜੇ ਨੇ
काया नगरी ए मन राजा। काया आ शरीर है नगर ते मन की इहदे ते राजा। हुण काल नूं पता लग गया कि मन राजा आ रहा है प्रजा का हाल देखण वास्ते, प्रजा का हाल चाल देखण वास्ते। जदों मन आया पौण विच मिलिया, काल नूं फटाफट पता लगा ते काल ने सलाम कीती। काल ने सलामां करनियां शुरू करतियां वी जी आया। जिहड़े काल दे सरदार सी इस इलाके दे विच, इह भी सूखम ने जी, इह भी की ने सूखम विचार दिंदे ने इस इलाके दे विच। उहने काम क्रोध लोभ मोह हंकार जदों इन्हां पंजां ने काम करो लोभ हंकार ने देखिया कि साडा मुखी काल सलामा करदा ये वाकया कोई राजा है ते उन्होंने भी सलाम करनी शुरू करती। वो भी काल दे नाल नाल मगर मगर चल पे। गुरबाणी चोवें लिखिया जी, जम काल मिले दे पेड़ सेवक नित होई। सेवादार बन के रोज़ चलता जो सवेरे मन रोज़ शरीर में आता, इन्हां नूं पता लग जांदा ये काल दे नाल नाल मगर मगर ये तुर पैंदे ने। आउंदिआं नूं काल इन्हां नूं इशारा करदा, कहिंदा ये राजा प्रजा का हाल चाल देखण आया, तुसीं इहनूं सुख सहूलतां दिओ। राजे दे नाल वजीर भी हुंदे ने, राजे दे नाल सलाहकार भी हुंदे ने। वो सलाहकार किहड़े ने? अखां, कन्न, नक, रसना ते चमड़ी, ये सलाहकार ने। समझ लग गई जी? पंज ज्ञान इंद्रियां कह लो ये सलाहकार। भी तुसीं राजे नूं भी ते इहदे सलाहकारां नूं भी इन्नियां सुख सहूलतां दे दिओ कि राजा ये समझे कि इत्थे कोई दुखी नहीं। हालांकि देखण आया सी प्रजा का हाल, मन राजा की देखण आया सी? प्रजा का हाल चाल देखण आया सी। लेकिन काल ने ते काल दे दूतां ने इन्नियां सुख सहूलतां दे दित्तियां ये भुल गया। ये सोचते ने कि असी सुखी हाँ, सारी प्रजा ही सुखी है। राजा की सोचता है, वजीर की सोचते ने भी असी सुखी हाँ तो सारी प्रजा ही सुखी है। ये नहीं पता कि काल ते काल दे दूत धोखा कर रहे ने। ज्ञान नहीं ना है, जो गुरु ग्रंथ साहिब की शरण में आवेंगे फिर भेद खुलेगा भी इन्होंने तो बड़ा धोखा दिता है। क्योंकि अंतम समय पता लगता है, पंच किसानवां भाग गए ले वाधियो जियो दरबारी। जिन्हां दे भरोसा कीता सी इन्हां पंजां दे अंतम समय ये भी साथ छड़ जांदे ने, इन्हां ने धोखा देना है। जदों सानूं ज्ञान आ गया गुरु ग्रंथ साहिब महाराज की बाणी, गुरु ने ज्ञान दे दिता भी इन्हां ने धोखा देना है, वफादार नहीं बनणगे ते तुसीं पहले ही चकन्ने रहो। ते आपां हुण पहलां चकन्ने रह रहे हां ना, सिमरन करदे हां मालक की याद में बैठते हैं। पता नहीं कदों इन्हां ने धोखा दे जाना, पता नहीं एंड वाला साह कदों आ जाना, एंड वाला साह कदों आना। इस करके आपां सावधान रहना, सुचेत हो के रहना। चेत सुचेत चित होए रहो तो लै प्रकाश उजारा। भी प्रकाश का चानण हो जाएगा, उजारा हो जाएगा, चकन्ने होकर रहना। हुण गुरमुख प्यारो मन राजा कित्थे आया जी? पौण नूं छड्ड के इत्थे आ गया। इत्थे आण के फिर इन्हें सुख सहूलतां दित्तियां ते आराम नाल सौ गए आ के। ते की कहंदे ने गुरबाणी विच? कहंदे नैणो नींद पर दृष्ट विकार। जिहड़ियां अखां सी ज्ञान इंद्रियां सलाहकार वजीर सी ए चंगा माड़ा देखण विच मगन हो गए। नैणो नींद पर दृष्ट विकार, रसना सोई लोभ मीठे सा। रेड़ी रसना सी वह बाहरले स्वादां विच सौंगी। रसना सोई लोभ मीठे साध, मन सोया माया बिस्मार। जिहड़ा मन सी साडा किहदे विच सौं गया? माया दे विच सौं गया। ते माया विच की कुछ आउंदा? आ जिहड़े जेब च पैसे ने ये गुजरान आ, है ये भी माया। लेकिन माया दे विच धियां पुत भैन भरा माँ प्यो जमीना जायदादां है ना, कोठियां कारां स्कूटर मोटरसाइकिल ये सारी माया है। ये माया इत्थों तक कि जिहड़ा साडा खुद चम दा शरीर आ ये भी माया। महाराज ने बाणी च लिखिया ये शरीर सब मूल है माया, ये शरीर सब
मूल है माया, दूजे पाए भरम भुलाया। भी सानू भरम विच पा दिता कि तुसी शरीर समझो आपदे आप नूं। असी हुण तक शरीर ही समझ आए, एक भरम पाल दे आए। जदों पता लग्या गुरु ग्रंथ साहिब महाराज की शरण में आके भी साडे नाल तां धोखा हो रहा है, सानू तां भरम विच पाया जा रहा, असी शरीर नहीं हाँ, असी आ चम दा शरीर नहीं हाँ, असी मन हाँ, असी की है जी लाइट हाँ, चानण आपां। वो अंतम समय चानण जदों इत्थों निकलदा किसे नूं भेद नहीं, ज्ञान नहीं, तो यह शरीर नूं देख के रोई जांदे आ। जदों शरीर नूं मन जोत छड दिंदी है, मन तू जोत स्वरूप है, अपना मूल पछाण मन हर जी तेरे नाल है गुरमति रंग। जदों मन ने देखिया, दिखाता किसे ने, गुरमुख ने भी आ है मालक, तो फिर वह आनंद मानेगा, रोज़ दर्शन करेगा, मालक की बुकल विच जाएगा, सुख मानेगा। तुमरी कृपा में सुख कनेरे, कोई ना जाने तुमरा अंत ऊचे ते ऊचा भगवंत। वह सुख मानेगा, वह बच्चा मालक को इधर आके काम धंधा तो वेला होकर फटाफट लोचेगा कि मैं अपने मूल को जावा, अपने माता पिता को जावा, तो अपना माता पिता सारिया के सामने है, मैं ऐनू देख रहा मेरे लिए इत्थे आ, तुसी ऐनू देख रहे हो तुहाडे लई इधर आ, ऐनू देख रहा कोई इधर कोई ऐनू, सारे पासे मालक आ। तो देखने वाली अख बना लो, जिस दिन तुहाडी अख बनाती साधु, पहला साधु ने बनाउणी है, किन्ने बनाउणी है, साधु ने पंजां प्यारियां दी। इहदे विच साधु का रोल, संत का रोल, भगत का रोल, ये सारे रोल एक गुरमुख भी करता है, एक क्योंकि उन्हें स्टेजा पार कीतियां होंदियां ने, संत साधु भगत ब्रह्म ज्ञानी गुरमुख संत सिपाही खालसा, वो सारिया स्टेजा पास करके गुरु के सतगुरु के रुतबे तक पहुँचा होंदा है। तो हुण गुरमुख प्यारियो आपां नूं दस रहे ने कि वो जिहड़ी जोत है वो साडे सारिआं दे अंदर आ, सब में जोत जोत है सोए तिहदे चानण, सब में चानण होए गुरसाखी जोत प्रगट होए। वो जोत किन्ने प्रगट करनी है, पंजां प्यारियां दी साधु ने करनी है। गुरबाणी च लिखिया है कहिंदे महा उद्यान में मार्ग पावै त्यों साधु संग मिल जोत प्रगटावै। प्रगट करनी जोत, जोत हैगी अपने अंदर, जे रब नहीं दिसदा तो समझ लो जोत प्रगट नहीं हुई, तो जिस दिन मालक दिस गया समझ लो जोत प्रगट हो गई। फिर ये गुरु रूप ने पंजां प्यारियां ने जोत प्रगट करनी है, सब में जोत जोत है सोए तिसदे चानण, सब में चानण होए गुरसाखी जोत प्रगट होए। हुण गुरमो प्यारो जो संत साधु भगत होंदे ने मालक नूं मिले हुए होंदे ने, तो मालक दे घरे इन्हां दा आउणा जाणा बनिया हुंदा है, इन्हां नूं कोई राह च रोकदा नहीं, मालक दे घरे जाण तो इन्हां नूं कोई रोकदा नहीं। किन्ना क टाइम लगता है, अख दे झपके दे नाल तुसीं मालक कोले जाया चले जाया करोगे, अख दे झपके नाल किन्ना क टाइम लगता है, बस वो विधि सीख लेनी अगे आ सामने, अख ही बनाउणी है ना, ये नेत्रां दे विच जोत आ, ये नेत्रों मेरे हर तो में जोत तरी हर बिना वरन देखो गई। जोत जदों प्रगट होगी तो तुसीं हमेशा ही अपने मालक नूं अपने मूल नूं सब तो नेड़े देखोगे, तो जदों देखोगे तो फिर महाराज बाणी च दस दिंदे ने, ये मन मेरे आ तू सदा रहो हर नाले, हर नाल रहो तू मन मेरे, दुख सब विसारना अंगीकार हो करे तेरा कार्ज सब सवारना। ये आपां हुण गुरबाणी दे विच सारे पढ़ते हाँ। हुण गुरमुख प्यारियो साधु का भी रोल, उन्हें अपना रोल अदा करना, साधु मालक नाल मिल लैंदा, कई इहो जी गल साधु करदा क्योंकि रोज़ मालक नाल मिलाप हुंदा, 24 घंटे उन्दे कोले रहना हुंदा मालक कोले, ते फिर उन्हां दा जिहड़ा प्रैक्टिकल ज्ञान हुंदा है, अखीं देखणा जिहड़ा ज्ञान हुंदा है, वह वेदां शास्त्रां तों परे हुंदा। साध की महिमा वेद ना जाने, वेद किनू कहिंदे ने, ग्रंथ नूं कहिंदे, वेद भी नहीं जानदा साध की महिमा क्योंकि मिलिया हुंदा है, रोज़ ही नवां प्रैक्टिकल, रोज़ ही नवां प्रैक्टिकल हुंदा है। साध की महिमा वेद ना जाने, जेता सुने तेता बख्याने, जिस तरह का रोज़ मालक नूं सुनेगा उहे जिहा ही बख्यान करेगा, प्रैक्टिकली करेगा। ते हुण गुरमुख प्यारियो इस इलाके दे विच जदों मन आ जाता है, जिहड़ा काल आ इस इलाके का मुखी, उन्हू पता लग जाता कि मन राजा आ चुकिया, इहनू पिछोकड़ ना याद आवे, इहनू पिछोकड़ ना याद आवे, पिछोकड़ मतलब कि मालक, इहनू याद ना आ जाए, ये भुलिया रहे
ਮੇਰੇ ਇਲਾਕੇ ਦੇ ਵਿੱਚ ਸਰੀਰ ਛੱਡ ਜੇ, ਮੇਰੇ ਇਲਾਕੇ 'ਚ ਸਰੀਰ ਛੱਡ ਜੇ। ਆਪਾਂ ਅਕਾਲ ਦੇ ਇਲਾਕੇ 'ਚ ਕਿਵੇਂ ਸਰੀਰ ਛੱਡਦਾ? ਕੋਈ ਮਨਮੁੱਖ ਜਿਹੜਾ ਨਾਮ ਨੂੰ ਨਹੀਂ ਸੁਣਦਾ, ਸੰਗਤ ਕਰਕੇ ਨਾਮ ਦਾ ਭੇਦ ਨਹੀਂ ਲੈਂਦਾ। ਸਤਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਬਖਾਣੀਏ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆਂ ਬਜਾਏ ਦਿਓ। ਉਹ ਹੁਕਮ ਵਿੱਚ ਨਹੀਂ ਰਹਿੰਦਾ ਕਿਉਂਕਿ ਨਾਮ ਹੁਕਮ ਸੁਣਦਾ ਨਹੀਂ ਉਹਨੂੰ। ਅਤੇ ਉਹ ਹੌਲੀ ਹੌਲੀ ਕਾਲ ਦਾ ਜਿਹੜਾ ਪ੍ਰਭਾਵ ਹੈ ਉਹ ਮਨਮੁੱਖ 'ਤੇ ਪਈ ਜਾਂਦਾ, ਰੋਜ਼ ਦੀ ਰੋਜ਼ ਪਈ ਜਾਂਦਾ। ਅਤੇ ਕਾਲ ਨੂੰ ਚਿੰਤਾ, ਕਾਲ ਨੂੰ ਇੱਥੇ ਫਿਕਰ ਲੱਗਾ ਹੋਇਆ। ਕਾਲ ਨੂੰ ਕਿਉਂ ਫਿਕਰ ਲੱਗਿਆ? ਕਾਲ ਨੂੰ ਇਸ ਲਈ ਫਿਕਰ ਲੱਗਿਆ ਵੀ ਕਿਤੇ ਇੱਥੋਂ ਨਿਕਲ ਨਾ ਜਾਏ, ਮਾਲਕ ਨਾਲ ਮੇਲ ਨਾ ਕਰ ਲਵੇ। ਜੇ ਮਾਲਕ ਨਾਲ ਮਿਲ ਜਾਏਗਾ ਇਹ ਜਿੱਤ ਜਾਏਗਾ, ਮੈਂ ਹਾਰ ਜਾਵਾਂਗਾ। ਇਹ ਖੇਡ ਜਿੱਤ ਜਾਏਗਾ, ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕਿੰਨੀ ਮਾਇਆ। ਅਤੇ ਇਹ ਖੇਡ ਜਿੱਤੇਗਾ, ਮੈਂ ਹਾਰ ਜਾਵਾਂਗਾ। ਉਹ ਨਹੀਂ ਚਾਹੁੰਦਾ ਕਿ ਮੈਂ ਖੇਡ ਹਾਰਾਂ, ਇਸ ਕਰਕੇ ਉਹ ਮਾਲਕ ਦੀ ਯਾਦ ਹੀ ਨਹੀਂ ਆਉਣ ਦਿੰਦਾ। ਅਤੇ ਉਹ ਸਾਡੇ ਮਨ ਨੂੰ ਅੰਨਾ ਅਤੇ ਬੋਲਾ ਬਣਾਈ ਰੱਖਦਾ। ਸਾਡੇ ਮਨ ਨੂੰ ਕਾਲ ਅੰਨਾ ਅਤੇ ਬੋਲਾ ਬਣਾਈ ਰੱਖਦਾ। ਹੁਣ ਸੋਚੋ ਅੰਨਾ ਅਤੇ ਬੋਲਾ ਕਿਵੇਂ ਬਣਾਈ ਰੱਖਦਾ? ਵੈਸੇ ਆਪਾਂ ਨੂੰ ਸੁਣਦਾ ਅਤੇ ਦਿਸਦਾ, ਆਪਾਂ ਸਾਰੇ ਬੈਠੇ ਹਾਂ। ਜੇ ਨਾਮ ਨਹੀਂ ਨਾ ਸੁਣਦਾ, ਅੰਨ ਹਦ ਨਾਮ ਜਿਹੜਾ ਲਿਖਣ ਪੜ੍ਹਨ ਵਿੱਚ ਨਹੀਂ ਆਉਂਦਾ, ਕਾਗਜ਼ ਦੇ ਕਲਮ ਨਾਲ ਲਿਖਣ ਹਾਰ, ਮੰਨੇ ਕਾਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ। ਜਿਹੜਾ ਸਾਡੇ ਅੰਦਰ ਆ, ਨੌ ਨਿਤ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸ਼ਰਾਮ, ਜਿਹੜਾ ਪੂਰਾ ਹੈ ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਜੇ ਉਹ ਨਾਮ ਨਹੀਂ ਸੁਣਦਾ, ਠੀਕ ਹੈ ਜੀ, ਤਾਂ ਫਿਰ ਅਸੀਂ ਬੋਲੇ ਹਾਂ। ਬਾਹਰਲੀਆਂ ਆਵਾਜ਼ਾਂ ਇੱਕ ਦੂਸਰੇ ਦੀਆਂ ਸੁਣਦੀਆਂ ਨੇ, ਲੇਕਿਨ ਨਾਮ ਨਹੀਂ ਸੁਣਦਾ ਤਾਂ ਅਸੀਂ ਬੋਲੇ ਹਾਂ। ਅਤੇ ਅੰਨੇ ਕਿਵੇਂ ਆ? ਊਂ ਇੱਕ ਦੂਸਰੇ ਨੂੰ ਪਛਾਣਦੇ ਹਾਂ, ਅੱਖਾਂ ਠੀਕ ਨੇ, ਲੇਕਿਨ ਜੇ ਰੱਬ ਨਹੀਂ ਨਾ ਦਿਸਦਾ, ਉਹ ਦੁਨੀਆ ਬਣਾਉਣ ਵਾਲਾ ਕਰਤਾ ਪੁਰਖ ਨਹੀਂ ਦਿਸਦਾ, ਇਹ ਅੱਖਾਂ ਹੁੰਦਿਆਂ ਹੋਇਆਂ ਅਸੀਂ ਅੰਨੇ ਹਾਂ। ਅਤੇ ਕਿਉਂਕਿ ਮਾਇਆ ਦੇ ਪ੍ਰਭਾਵ ਥੱਲੇ ਜ਼ਿਆਦਾ ਦੱਬ ਜਾਂਦਾ ਮਨਮੁੱਖ। ਮਾਇਆ ਧਾਰੀ ਅੱਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਅੱਤ ਅੰਨਾ, ਸਿਰੇ ਦਾ ਅੰਨਾ ਅਤੇ ਬੋਲਾ ਮਾਇਆ ਧਾਰੀ। ਅਤੇ ਕਿਉਂਕਿ ਉਹਨੂੰ ਗੱਲ ਕੋਈ ਹੋਰ ਸੁੱਝਦੀ ਨਹੀਂ, ਸਿਰਫ ਮਾਇਆ ਦੀਆਂ ਗੱਲਾਂ ਕਰਦਾ, ਅਤੇ ਮਾਲਕ ਦੀ ਆਵਾਜ਼ ਸੰਗਤ ਕਰਕੇ ਸੁਣਦਾ ਨਹੀਂ, ਅਤੇ ਮਾਲਕ ਦੇ ਦਰਸ਼ਨ ਨਹੀਂ ਕਰਦਾ, ਅੰਨਾ ਅਤੇ ਬੋਲਾ ਰਹਿੰਦਾ। ਹੁਣ ਗੁਰਮੁਖ ਪਿਆਰਿਓ, ਕਾਲ ਨੂੰ ਫਿਕਰ ਲੱਗਾ ਹੋਇਆ ਵੀ ਮੇਰੇ ਇਲਾਕੇ ਦੇ ਵਿੱਚ ਮਨ ਆ ਗਿਆ ਲੇਕਿਨ ਨਿਕਲ ਨਾ ਜਾਏ, ਇੱਥੇ ਹੀ ਵਿਚਾਰਾਂ ਦੇ ਵਿੱਚ ਸਰੀਰ ਛੱਡ ਜਾਏ। ਦੁਬਾਰਾ ਫਿਰ ਇਹਨੂੰ 84 ਲੱਖ ਜੂਨ ਦੇ ਵਿੱਚੋਂ ਕੋਈ ਵੀ ਜੂਨ ਮਿਲ ਜਾਂਦੀ ਹੈ, ਚਾਹੇ ਮਨੁੱਖਾ ਦੇ ਹੀ ਮਿਲ ਜਾਂਦੀ ਹੈ, ਫਿਰ ਅਸੀਂ ਕਿੱਥੇ ਆ ਗਏ? ਫਿਰ ਕਾਲ ਦੇ ਇਲਾਕੇ 'ਚ ਆ ਗਏ। ਅਸੀਂ ਜਨਮ ਮਰਨ ਤੋਂ ਉੱਪਰ ਉੱਠ ਖੜੀਏ, ਖੰਡਨ ਹੋ ਜਾਏ, ਨਾਮ ਵਿੱਚ ਸਮਾ ਕੇ ਸਾਡਾ ਮਨ ਜਿਹੜਾ ਜਨਮ ਮਰਨ ਖੰਡਨ ਕਰ ਲਏ, ਮਾਲਕ ਨੂੰ ਮਿਲ ਲਏ। ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਪਵ ਖੰਡਾ ਹੈ, ਅਵਿਨਾਸੀ ਪੁਰਖ ਪਾਇਆ ਪਰਮੇਸ਼ੁਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਅਵਿਨਾਸੀ ਪੁਰਖ ਪਰਮੇਸ਼ੁਰ ਨਾਲ ਮਿਲਾਪ ਕਰ ਲਈਏ। ਹੁਣ ਗੁਰਮੁਖ ਪਿਆਰਿਓ, ਮਨ ਇੱਥੇ ਆ ਗਿਆ, ਕਾਲ ਨਹੀਂ ਚਾਹੁੰਦਾ ਵੀ ਇੱਥੋਂ ਨਿਕਲੇ। ਹੁਣ ਕਾਲ ਨੇ ਇੱਥੇ ਕੀ ਪ੍ਰਬੰਧ ਕੀਤਾ ਹੋਇਆ? ਸਾਡੇ ਸਾਰਿਆਂ ਦੇ ਮਨਾਂ ਨੂੰ ਇੱਥੇ ਵਿਚਾਰਾਂ ਦੇ ਵਿੱਚ ਉਹਨੇ ਸਵਾਇਆ ਹੋਇਆ ਗੂੜੀ ਨੀਂਦ, ਸਾਰੇ ਸੰਸਾਰ ਦੇ ਮਨਾਂ ਨੂੰ ਜਿੰਨੇ ਆਪਾਂ ਮਨ ਆਏ ਵਰਡ ਦੇ ਉੱਤੇ। ਉਹ ਗੁਰਬਾਣੀ ਵਿੱਚ ਦੱਸਦੇ ਨੇ, 3 ਗੁਣੀ ਸੰਸਾਰ ਪਰਮ ਸੁੱਤਾ, ਸੁੱਤਿਆਂ ਰਹਿਣ ਵਿਹਾਣੀ, ਗੁਰ ਕਿਰਪਾ ਦੀ ਸੀ ਜਨ ਜਾਗੇ, ਜਿੰਨਾ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਕਹਿੰਦੇ ਜਿਨ੍ਹਾਂ ਦੇ ਮਨ ਵਿੱਚ ਮਾਲਕ ਆ ਕੇ ਵਸ ਗਿਆ, ਕਹਿੰਦੇ ਉਹ ਮਨ ਜਾਗਣਗੇ, ਉਹਨਾਂ ਦੇ ਅੰਦਰ ਅੰਮ੍ਰਿਤ ਬਾਣੀ ਚੱਲੇਗੀ। ਹੁਣ ਗੁਰਮੁਖ ਪਿਆਰਿਓ, ਇੱਥੇ ਹੁਣ ਕਾਲ ਨੂੰ ਚਿੰਤਾ ਲੱਗੀ ਹੋਈ ਹੈ ਅਤੇ ਉਦਾਹਰਨ ਦਿੱਤੀ ਹੈ, ਜਦੋਂ ਮਨ ਇੱਥੋਂ ਪੌਣ ਛੱਡ ਕੇ ਇੱਥੇ ਸੂਖਮ ਮਾਇਆ ਦੇ ਵਿੱਚ ਆਉਂਦਾ, ਇੱਥੇ ਫਿਰ ਉਦਾਹਰਨ ਦਿੱਤੀ ਗਈ ਹੈ ਇੱਕ ਮਨ ਦੀ, ਇੱਕ ਰਾਜੇ ਦੀ, ਵੀ ਜਿਵੇਂ ਇੱਕ ਰਾਜਾ ਹੈ ਮੌਕੇ ਦਾ, ਬਾਹਰੀ ਤੌਰ 'ਤੇ ਲਾ ਲਓ ਰਾਜਾ, ਉਹ ਆਪਣੇ ਸਿੰਘਾਸਨ ਦੇ ਉੱਤੇ ਬੈਠਾ ਹੈ, ਸਿੰਘਾਸਨ ਦੇ ਉੱਤੇ ਬੈਠੇ ਨੂੰ ਨੀਂਦ ਆ ਗਈ, ਅੱਖ ਲੱਗ ਗਈ, ਹੈ ਰਾਜਾ ਮੌਕੇ ਦਾ, ਅਤੇ ਨੀਂਦ ਆਈ, ਸੁਪਨਾ ਚੱਲਿਆ, ਸੁਪਨੇ ਦੇ ਵਿੱਚ ਭਿਖਾਰੀ ਬਣਿਆ ਹੋਇਆ, ਮੰਗਤਾ ਬਣ ਕੇ ਮੰਗਦਾ। ਉਹ ਹਾਲਤ ਸਾਡੀ ਮਨ ਦੀ ਕਾਲ ਨੇ ਅਤੇ ਕਾਲ ਦੇ ਦੂਤਾਂ ਨੇ ਕੀਤੀ ਹੈ, ਮਨਮੁੱਖਾਂ ਦੀ।
ਮਨਮੁੱਖਾਂ ਦੀ ਹਾਲਤ ਕਾਲ ਨੇ ਅਤੇ ਕਾਲ ਦੇ ਦੂਤਾਂ ਨੇ ਰਾਜਾ ਹੁੰਦਿਆਂ ਹੋਇਆਂ ਭਿਖਾਰੀ ਬਣਾ ਦਿੱਤਾ। ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਉਦਾਹਰਣ ਦਿੱਤੀ ਹੈ। ਕੀ ਉਦਾਹਰਣ ਦਿੱਤੀ ਹੈ? ਕਹਿੰਦੇ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ, ਬਿਸ ਰਾਜ ਦੁੱਖ ਬਿਸ ਦੁੱਖ ਪਾਇਆ, ਸੋ ਗਤ ਪਈ ਹਮਾਰੀ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ, ਅਸ ਰਾਜ ਬਿਸਰ ਦੁੱਖ ਪਾਇਆ, ਸੋ ਗਤ ਪਈ, ਵਿਛੜ ਕੇ ਦੁੱਖ ਪਾਇਆ, ਮਾਲਕ ਨਾਲੋਂ ਵਿਛੋੜਾ ਪੈ ਗਿਆ। ਅਤੇ ਇੱਥੇ ਆਇਆ ਨਾ, ਜੇ ਜੂਨਾਂ ਵਿੱਚ ਆਇਆ ਤਾਂ ਮਾਲਕ ਨਾਲੋਂ ਵਿਛੋੜਾ ਪਿਆ। ਹੁਣ ਜਿਸ ਨਾਮ ਦੇ ਨਾਲੋਂ ਸਾਡੀ ਲਿਵ ਟੁੱਟਦੀ ਹੈ, ਮਾਲਕ ਨਾਲੋਂ ਵਿਛੋੜਾ ਪੈਂਦਾ ਹੈ, ਉਸ ਨਾਮ ਦਾ ਅਸੀਂ ਸੰਗਤ ਵਿੱਚ ਆ ਕੇ ਭੇਦ ਲੈ ਕੇ ਨਾਮ ਨਾਲ ਅਸੀਂ ਆਪਦੀ ਲਿਵ ਜੋੜਨੀ ਹੈ। ਲਿਵ ਜੋੜ ਕੇ ਇਸ ਮਾਲਕ ਦੇ ਨਾਲ ਇੱਕ ਦੇ ਨਾਲ ਮਿਲਾਪ ਕਰਨਾ। ਹੋਰ ਕਿੱਡਾ ਪ੍ਰਬੰਧ ਕਰ ਦਿੱਤਾ ਗੁਰਬਾਣੀ ਗੁਰੂ ਦੱਸ ਰਹੇ ਨੇ। ਇਹਨਾਂ ਪੰਜਾਂ ਨੇ, ਕਾਮ ਕਰੋ ਲੋਭ ਮੋਹ ਹੰਕਾਰ ਨੇ, ਇਸ ਇਲਾਕੇ ਦੇ ਵਿੱਚ ਜਿੱਥੇ ਮਨ ਪਾਉਣ ਛੱਡ ਕੇ ਆਉਂਦਾ, ਦੇਖਿਆ ਕਿ ਮਨ ਆ ਚੁੱਕਾ। ਕਾਲ ਨੇ ਹੁਕਮ ਕੀਤਾ ਇਹਨਾਂ ਨੂੰ ਵੀ ਮਨ ਨੂੰ ਸ਼ਰਾਬ ਪਿਆਈ ਜਾਏ, ਮਨ ਨੂੰ ਮੱਧ ਪਿਆਈ ਜਾਏ। ਇਹਨਾਂ ਪੰਜਾਂ ਨੇ ਮੱਧ ਪਿਆਉਣੀ ਸ਼ੁਰੂ ਕਰ ਦਿੱਤੀ। ਮੱਧ ਕੌਣ ਬਣਿਆ? ਕਾਮ। ਕੌਣ ਬਣਿਆ ਜੀ? ਕਾਮ ਨੇ ਮੱਧ ਦਾ ਰੋਲ ਅਦਾ ਕੀਤਾ। ਸਾਰੇ ਮੈਂਬਰ ਜਿਹੜੇ ਕਾਮ ਕਰੋ ਲੋਭ ਹੰਕਾਰੀ ਹੰਕਾਰ ਨੇ, ਕੀ ਰੋਲ ਅਦਾ ਕਰਦੇ ਨੇ? ਗੁਰਬਾਣੀ ਵਿੱਚ ਦੱਸਿਆ, ਕਹਿੰਦੇ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਜਿੱਥੇ ਲੋਕ ਸ਼ਰਾਬਾਂ ਪੀਂਦੇ ਸੀ ਬਹਿ ਕੇ ਸ਼ਹਿਰ ਵਿੱਚ, ਉਹਨੂੰ ਅਹਾਤਾ ਕਹਿੰਦੇ ਸੀ, ਅਤੇ ਪੁਰਾਣੇ ਸਮੇਂ ਦੇ ਵਿੱਚ ਉਹਨੂੰ ਮਜਲਸ ਕਹਿੰਦੇ ਸੀ। ਕੀ ਕਹਿੰਦੇ ਸੀ? ਮਜਲਸ। ਕਹਿੰਦੇ ਕੱਲ੍ਹ ਕੱਲ੍ਹ ਵਾਲੀ ਕਾਮ ਮੱਧ ਮਨੂਆ ਪੀਵਨ ਹਾਰ, ਕ੍ਰੋਧ ਕਟੋਰੀ ਮੋਹ ਭਰੀ, ਪਲਾਵਾ ਹੰਕਾਰ, ਮਜਲਸ ਕੂੜੇ ਲੱਭ ਕੀ ਪੀ ਪੀ ਹੋਏ ਖੁਆਰ। ਇਸ ਤਰ੍ਹਾਂ ਦੀ ਮੱਧ ਪੀਂਦਾ ਉਹ ਵੀ ਕਾਮੀ ਖਿਆਲ ਆਈ ਜਾਂਦੇ ਨੇ। ਠੀਕ ਹੈ ਜੀ। ਹੁਣ ਜਦੋਂ ਕਾਫੀ ਇਹ ਮੱਧ ਪੀ ਲੈਂਦਾ, ਮਤਲਬ ਕਹਿੰਦਾ ਕਿ ਵਿਚਾਰਾਂ ਦੇ ਵਿੱਚ ਰਹਿੰਦਾ, ਸੋਚਾਂ ਦੇ ਵਿੱਚ ਰਹਿੰਦਾ, ਤਾਂ ਇਹ ਫਿਰ ਪੰਜੇ ਜਾਣੇ ਆਪਦੇ ਮੁਖੀ ਨੂੰ, ਇਹਨਾਂ ਪੰਜਾਂ ਦਾ ਮੁਖੀ ਹੈ ਕਾਲ, ਇਹ ਰਿਪੋਰਟ ਦਿੰਦੇ ਨੇ ਕਾਲ ਨੂੰ ਕਿ ਮਨ ਰਾਜੇ ਨੇ ਹੁਣ ਕਾਫੀ ਮੱਧ ਪੀ ਲਈ ਅਤੇ ਹੁਣ ਕੀ ਕਰੀਏ। ਉਹ ਕਹਿੰਦਾ ਨਹੀਂ, ਇਹਨੂੰ ਹੋਰ ਪਿਆਓ, ਮਤਲਬ ਕਿ ਹੋਰ ਵਿਚਾਰਾਂ ਦੇ ਵਿੱਚ ਜਾਣ ਦਿਓ, ਵਿਚਾਰ ਬਣਾਓ ਇਹਦੇ। ਵੀ ਜਿੰਨੀ ਦੇਰ ਇਹ ਆਪ ਹੁਦਰਾ ਨਹੀਂ ਹੁੰਦਾ, ਕਈ ਹੁੰਦੇ ਨਾ ਬੰਦੇ ਆਪ ਹੁਦਰੇ, ਵੀ ਜੇ ਕਿਸੇ ਦੇ ਘਰ ਬੈਠੇ ਨੇ ਖਾ ਪੀ ਰਹੇ ਨੇ ਅਤੇ ਪਹਿਲਾਂ ਦੋ ਕੁ ਵਾਰੀ ਤਿੰਨ ਵਾਰੀ ਤਾਂ ਅਗਲਾ ਥੋੜ੍ਹੀ ਥੋੜ੍ਹੀ ਮੁੜ ਕੇ ਆਪਣੇ ਆਪ ਹੀ ਚੱਕ ਕੇ ਪੀਣ ਲੱਗ ਜਾਂਦੇ ਨੇ, ਗਲਾਸ ਭਰ ਕੇ ਪੀਣ ਲੱਗ ਜਾਂਦੇ ਮੱਧ ਨੂੰ, ਸ਼ਰਾਬ ਨੂੰ। ਇੱਧਰ ਮੱਧ ਕੌਣ ਬਣਿਆ? ਕਾਮ ਬਣਿਆ। ਅਤੇ ਜਦੋਂ ਇਹਦਾ ਸਬਰ ਟੁੱਟੇਗਾ, ਇਹ ਆਪਣੇ ਆਪ ਹੋਰ ਮੰਗੇਗਾ। ਉਵੇਂ ਗੁਰਬਾਣੀ ਦੇ ਵਿੱਚ ਸ਼ਬਦ ਲਿਖਿਆ, ਕੀ ਕਹਿੰਦੇ ਨੇ? ਕਹਿੰਦੇ ਨਾ ਸਬੂਰ ਹੋਵੇ ਫਿਰ ਮੰਗੇ, ਨਾਰਦ ਕਰੇ ਖੁਆਰੀ, ਲੱਭ ਅੰਧੇਰਾ ਬੰਦੀ ਖਾਨਾ, ਔਗਣ ਪੈਰ ਲੁਹਾਰੀ। ਵੀ ਜਿਵੇਂ ਬ੍ਰਹਮਾ ਜੀ ਦਾ ਲੜਕਾ ਹੋਇਆ ਨਾਰਦ, ਉਹ ਇੱਕ ਜਗ੍ਹਾ 'ਤੇ ਟਿਕ ਕੇ ਨਹੀਂ ਸੀ ਬਹਿੰਦਾ, ਉਹਦੀ ਆਦਤ ਸੀ ਇੱਕ ਦੂਸਰੇ ਨੂੰ ਲਾਈ ਬਜਾਈ ਕਰਨੀ, ਉਹਨੂੰ ਚੰਗਾ ਲੱਗਦਾ ਸੀ। ਇਸੇ ਤਰ੍ਹਾਂ ਜਿਹੜਾ ਸਾਡਾ ਮਨ ਹੈ, ਉਹ ਇੱਕ ਜਗ੍ਹਾ 'ਤੇ ਟਿਕ ਕੇ ਨਹੀਂ ਬੈਠੇਗਾ, ਇਹਦਾ ਸਬਰ ਟੁੱਟ ਜਾਏਗਾ, ਵਿਚਾਰਾਂ ਦੇ ਵਿੱਚ ਘੁੰਮਣ ਘਿਰੀ ਦੇ ਵਿੱਚ ਪਿਆ ਰਹੇਗਾ। ਹੁਣ ਗੁਰਮੁਖ ਪਿਆਰਿਓ, ਇਹਨਾਂ ਨੇ ਦੱਸਿਆ ਕਿ ਹੁਣ ਆਪ ਮੰਗਣ ਲੱਗ ਗਿਆ, ਸਬਰ ਟੁੱਟ ਗਿਆ, ਅਤੇ ਫਿਰ ਇਹ ਕੀ ਕਹਿੰਦੇ? ਕਾਲ ਨੇ ਆਪ ਇਹਨੂੰ ਬੰਦੀਖਾਨੇ ਦੇ ਵਿੱਚ ਕੈਦ ਕਰ ਦਿੱਤਾ। ਬੰਦੀਖਾਨੇ ਦੇ ਵਿੱਚ ਸਿੱਟ ਕੇ ਮਨ ਨੂੰ, ਬੰਦੀਖਾਨਾ ਕਾਹਦਾ ਜੀ? ਵਿਚਾਰਾਂ ਦਾ। ਕਾਹਦਾ ਜੀ? ਵਿਚਾਰਾਂ ਦਾ। ਰਜੋ ਗੁਣ ਤਮੋ ਗੁਣ ਸਤੋ ਗੁਣੀ, ਇਹ ਵਿਚਾਰ ਹੀ ਨੇ, ਇਹ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਨੇ। ਔਗਣ ਪੈਰ ਲੁਹਾਰੀ, ਪੂੰਜੀ ਮਾਰ ਪਵੇ ਨਿਤ ਮੁਦਗਰ, ਪਾ ਕਰੇ ਕੋਟ ਵਾਰੀ। ਕੋਟ ਵਾਰ, ਕਰੋੜਾਂ ਵਾਰ ਇੱਥੇ ਪਾਪ ਕਰਦਾ, ਲੇਕਿਨ ਸਮਝਦਾ ਨਹੀਂ, ਗੁਰਬਾਣੀ ਗੁਰੂ ਨੂੰ ਸਮਝਦਾ ਨਹੀਂ। ਗੁਰਬਾਣੀ ਗੁਰੂ ਕਹਿੰਦੇ ਨੇ ਬੜਾ ਵਧੀਆ ਤਰੀਕੇ ਨਾਲ ਜੀਵਨ ਜਿਉਵੋ, ਜਿਉਂਦੇ ਜੀ ਮਰਨਾ ਸਿੱਖੋ, ਗੁਰਮਤ ਦੇ ਮੁਤਾਬਕ ਜੀਵਨ ਜਿਉਣਾ ਸਿੱਖੋ, ਲੇਕਿਨ ਹੁਕਮ ਵਿੱਚ ਰਹਿ ਕੇ ਚੱਲੋ। ਕਹਿੰਦੇ ਚਲੋ ਜੀ, ਹੁਕਮ ਵਿੱਚ ਰਹਿ ਕੇ ਕੰਮ ਕਰੋ। ਹੁਣ ਗੁਰਮੁਖ ਪਿਆਰਿਓ, ਕਾਲ ਨੇ ਦੇਖਿਆ, ਕਾਲ ਨੂੰ ਫਿਕਰ ਲੱਗਾ ਹੋਇਆ ਵੀ ਇੱਥੋਂ ਨਿਕਲ ਸਕਦਾ ਬੰਦੀਖਾਨੇ ਦੇ ਵਿੱਚੋਂ। ਫਿਰ ਕਾਲ ਨੇ ਕੀ ਕੀਤਾ? ਬੰਦੀਖਾਨੇ ਦੇ ਵਿੱਚ ਉੱਪਰ ਦੀ ਜਾਲ ਸਿੱਟ ਦਿੱਤਾ, ਉੱਪਰ ਦੀ ਜਾਲ ਪਾ ਦਿੱਤਾ ਵੀ ਬਿਲਕੁਲ ਮਨ ਇੱਥੋਂ ਨਿਕਲ ਨਾ ਸਕੇ। ਅਤੇ ਉਹ ਸਾਡੇ ਸਰੀਰ ਦੇ ਵਿੱਚ ਤਿੰਨ ਪੁਰਸ਼ ਤਿੰਨ ਪਾਰਟ ਨੇ ਜਿੱਥੇ ਕਾਲ ਨੇ ਜਾਲ ਪਾਇਆ।
ਉਹ ਕਿਹੜੇ ਕਿਹੜੇ ਨੇ? ਜੀਭ, ਅੱਖਾਂ ਅਤੇ ਕੰਨ। ਗੁਰਬਾਣੀ 'ਚ ਲਿਖਿਆ ਵੀ ਇਹਨਾਂ ਤਿੰਨਾਂ ਪੁਆਇੰਟਾਂ ਤੋਂ ਮਨ ਮਾਲਕ ਨੂੰ ਮਿਲ ਸਕਦਾ। ਕਾਲ ਜਾਲ ਜਿਭ ਔਰ ਨੈਣੀ, ਕਾਨੀ ਕਾਲ ਸੁਣੇ ਵਿਖ ਬੈਣੀ। ਜੀਭ ਦੇ ਉੱਤੇ ਵੀ ਬਾਹਰਲੇ ਰਸਾਂ 'ਚ ਲੱਗੀ ਰਹੇ, ਅੰਮ੍ਰਿਤ ਰਸ ਨਾ ਚੱਖ ਲਵੇ। ਅੱਖਾਂ 'ਤੇ ਜਾਲ ਪਾ ਰਹੇ ਤਾਂ ਬਾਹਰ ਚੰਗਾ ਮਾੜਾ ਦੇਖੇ, ਮਾਲਕ ਨਾ ਦੇਖੇ। ਕੰਨਾਂ ਦੇ ਉੱਤੇ ਜਾਲ ਪਾ ਦਿੱਤਾ ਵੀ ਬਾਹਰਲੀਆਂ ਗੱਲਾਂ ਸੁਣੇ ਅਤੇ ਲੇਕਿਨ ਮਾਲਕ ਦੀ ਆਵਾਜ਼ ਨਾਮ ਅਨਹਦ ਸ਼ਬਦ ਨਾ ਸੁਣੇ। ਅਤੇ ਕਾਲ ਨੇ ਜਾਲ ਪਾਇਆ ਹੋਇਆ ਜਿਨ੍ਹਾਂ ਨੂੰ ਹਜੇ ਸ਼ਬਦ ਨਹੀਂ ਸੁਣਦੇ, ਜਿਨ੍ਹਾਂ ਨੂੰ ਹਰ ਰਸ ਅੰਮ੍ਰਿਤ ਰਸ ਨਹੀਂ ਆ ਰਿਹਾ, ਹਾਂਜੀ, ਅਤੇ ਜਿਨ੍ਹਾਂ ਨੂੰ ਇਹਨਾਂ ਨੇਤਰਾਂ ਦੇ ਨਾਲ ਮਾਲਕ ਦੇ ਦਰਸ਼ਨ ਨਹੀਂ ਹੁੰਦੇ, ਸਮਝ ਲਓ ਕਾਲ ਨੇ ਜਾਲ ਪਾਇਆ ਹੋਇਆ। ਕਾਲ ਨੇ ਜਾਲ ਪਾਇਆ, ਸਮਝ ਲੈਣਾ ਵੀ ਚੰਗੀ ਤਰ੍ਹਾਂ ਵੀ ਇਹ ਕਾਲ ਦਾ ਜਾਲ ਪਿਆ ਜੋ ਮੈਨੂੰ ਹਜੇ ਨਹੀਂ ਚੀਜ਼ ਕੋਈ ਪ੍ਰਗਟ ਹੋਈ, ਅਨਹਦ ਸ਼ਬਦ ਪ੍ਰਗਟ ਨਹੀਂ ਹੋਇਆ, ਹਾਂਜੀ, ਮਾਲਕ ਦੇ ਦਰਸ਼ਨ ਨਹੀਂ ਹੋ ਰਹੇ, ਹਾਂਜੀ, ਹਰ ਰਸ ਨਹੀਂ ਆ ਰਿਹਾ, ਅਤੇ ਫਿਰ ਸਮਝ ਲੈਣਾ ਕਾਲ ਦਾ ਹਜੇ ਜਾਲ ਪਿਆ ਹੋਇਆ ਵੀ ਕਿਵੇਂ ਨਾ ਕਿਵੇਂ ਮੈਂ ਕੱਟਾਂ। ਸਾਨੂੰ ਫਿਕਰ ਕਰਨਾ ਚਾਹੀਦਾ, ਕਾਲ ਨੇ ਜਾਲ ਨਾਲ ਦੀ ਨਾਲ ਪਾਉਣਾ, ਅਸੀਂ ਨਾਲ ਦੀ ਨਾਲ ਕੱਟਣਾ ਹੈ। ਜਿਵੇਂ ਪੰਛੀ ਹੁੰਦਾ ਅਤੇ ਉਹਨੂੰ ਸ਼ਿਕਾਰੀ ਜਿਹੜਾ ਹੁੰਦਾ ਚੋਗ ਪਾਉਂਦਾ ਅਤੇ ਪੰਛੀ ਨੂੰ ਭੁਲੇਖਾ ਹੁੰਦਾ ਕਿ ਜਾਲ ਨਹੀਂ ਪਾਇਆ ਹੋਇਆ, ਅਤੇ ਪੰਛੀ ਜਿਹੜਾ ਅੱਗੇ ਵੱਧ ਵੱਧ ਕੇ ਚੋਗਾ ਚੁਗਦਾ ਅਤੇ ਜਦੋਂ ਉੱਡਣ ਲੱਗਦਾ ਉੱਤੇ ਜਾਲ ਪਾਇਆ ਹੁੰਦਾ ਅਤੇ ਉਹ ਫਸ ਜਾਂਦਾ। ਸਾਡੇ ਮਨ ਦੀ ਹਾਲਤ ਕਾਲ ਐਂ ਕਰਦਾ, ਜਾਲ ਪਸਾਰ ਚੋਗ ਵਿਸਾਰੀ, ਪੰਖੀ ਜਿਉਂ ਪਹਾਵਤ ਹੈ, ਕਹੋ ਨਾਨਕ ਬੰਧਨ ਕਾਟਨ ਕੋ ਮੈਂ ਸਤਿਗੁਰੂ ਪੁਰਖ ਧਿਆਵਤ ਹੈ। ਨਾਲ ਦੀ ਨਾਲ ਕੈਂਚੀ ਮਾਰੀ ਜਾਣੀ ਹੈ, ਕੱਟੀ ਜਾਣਾ ਜਾਲ। ਕੈਂਚੀ ਕਿਹੜੀ ਮਾਰੀ ਜਾਣੀ ਹੈ? ਵਾਹਿਗੁਰੂ ਵਾਹਿਗੁਰੂ। ਜਾਲ ਕੱਟੀ ਜਾਣਾ, ਪਾਸੇ ਸਿੱਟੀ ਜਾਣਾ, ਵੀ ਜਦੋਂ ਸੰਤਮ ਸਮਾਂ ਆਏ ਅਡਾਰੀ ਮਾਰੀਏ ਸਿੱਧੇ ਅਕਾਲ ਪੁਰਖ ਵਾਹਿਗੁਰੂ ਜੀ ਕੋਲ, ਸਾਡਾ ਮਨ ਜਿਹੜਾ ਉਹ ਚਲਾ ਜਾਏ। ਦੇਖੋ ਫਿਰ ਕਿੰਨਾ ਹੋਰ ਪ੍ਰਬੰਧ ਕੀਤਾ, ਜਾਲ ਤਾਂ ਪਾ ਦਿੱਤਾ, ਜਾਲ ਪਾ ਕੇ ਉੱਤੋਂ ਦੀ ਗੇੜਾ ਕੱਢਣ ਲੱਗ ਗਿਆ। ਗੇੜਾ ਕੱਢਣ ਲੱਗ ਗਿਆ, ਕਹਿੰਦੇ ਸੋਚੋ ਇਹੋ ਜਿਹੀ ਹਾਲਤ ਵਿੱਚੋਂ ਕਿਵੇਂ ਨਿਕਲਾਂਗੇ। ਦਿਨ ਅਤੇ ਪਹਿਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਕਹਿ ਰਹੇ ਨੇ, ਦਿਨ ਅਤੇ ਪਹਿਰ, ਪਹਿਰ ਅਤੇ ਘੜੀਆਂ, ਆਪ ਘਟੇ ਤਾਂ ਨਸ਼ੀਜੇ, ਕਾਲ ਅਹੇਰੀ ਫਿਰੇ ਬੰਧਕ ਜਿਉਂ, ਕਹੋ ਕਵਣ ਬਿਦ ਕੀਜੇ। ਕਹਿੰਦੇ ਕੋਈ ਯੁਕਤੀ ਲੜਾਓ, ਕੋਈ ਵਿਧੀ ਅਪਣਾਓ ਵੀ ਕਿਵੇਂ ਨਿਕਲੀਏ ਵਿੱਚ ਦੀ। ਹੁਣ ਗੁਰਮੁਖ ਪਿਆਰਿਓ ਕਾਲ ਫਿਰ ਕੀ ਕਰਦਾ, ਐਂਡ 'ਤੇ ਜਾ ਕੇ ਦੇਖ ਲਓ ਬੰਦੀਖਾਨੇ ਵਿੱਚ ਸਿੱਟ ਕੇ ਉੱਤੇ ਜਾਲ ਪਾ ਕੇ ਖੁਦ ਗੇੜਾ ਮਾਰਦਾ, ਖੀਰ 'ਤੇ ਜਾ ਕੇ ਸਾਡੇ ਮਨ ਨੂੰ ਦੁਬਧਾ ਚਮੇੜ ਦਿੰਦਾ। ਕੀ ਚਮੇੜ ਦਿੰਦਾ? ਈਰਖਾ ਦੁਬਧਾ। ਉਹ ਈਰਖਾ ਦੁਬਧਾ ਵੈਸੇ ਤਾਂ ਘਰਾਂ 'ਚੋਂ ਸ਼ੁਰੂ ਹੋ ਜਾਂਦੀ ਹੈ, ਆਪਾਂ ਅੱਗੇ ਵੀ ਕਈ ਵਾਰੀ ਗੱਲ ਕੀਤੀ ਹੈ ਵੀ ਜਿਵੇਂ ਜੁਆਇੰਟ ਫੈਮਿਲੀ ਹੈ, ਇੱਕ ਬੱਚੇ ਦੀ ਮਾਂ ਆਪਦੇ ਬੱਚੇ ਨੂੰ ਦੁੱਧ ਵੜੀਆ ਸੰਘਣਾ ਦਿੰਦੀ, ਦੂਜੇ ਨੂੰ ਪਾਣੀ ਪਾ ਕੇ ਦੇ ਦਿੰਦੀ, ਉਹ ਕੀ ਹੈ ਜੀ? ਈਰਖਾ ਦੁਬਧਾ। ਹੁਣ ਬੱਚੇ ਪ੍ਰਚਾਰ ਕਰਦੇ ਨੇ, ਇੱਕ ਬੱਚੇ ਨੇ ਪ੍ਰਚਾਰ ਵਧੀਆ ਕੀਤਾ, ਦੂਸਰੇ ਨੇ ਥੋੜ੍ਹਾ ਜਿਹਾ ਇੰਨਾ ਵਧੀਆ ਨਹੀਂ ਸਮਝਾ ਸਕਿਆ ਅਤੇ ਉਹ ਦੁਬਧਾ ਉਹਦੇ ਮਨ 'ਚ ਦੁਬਧਾ ਆ ਜਾਂਦੀ ਹੈ। ਇੱਕ ਸਿਮਰਨ ਕਰਦਾ ਅਵਸਥਾ ਬਣ ਜਾਂਦੀ ਹੈ, ਦੂਸਰੇ ਬੱਚੇ ਦੀ ਹਜੇ ਨਹੀਂ ਬਣੀ, ਉਹ ਦੁਬਧਾ ਕਰਦਾ ਇੱਕ ਦੂਸਰੇ ਨਾਲ, ਅੰਦਰ ਈਰਖਾ ਕਰਨ ਲੱਗ ਜਾਂਦੇ, ਨਹੀਂ ਕਰਨੀ। ਸੱਚੇ ਪਾਤਸ਼ਾਹ ਜੇ ਇਸ ਮੇਰੇ ਭਰਾ ਦੀ ਉੱਤੇ ਕਿਰਪਾ ਹੋਈ ਹੈ, ਮੇਰੇ 'ਤੇ ਵੀ ਇੱਕ ਦਿਨ ਹੋਏਗੀ, ਇਹ ਸੋਚਣਾ। ਸਗੋਂ ਇੱਕ ਦੂਸਰੇ ਨਾਲ ਵਿਚਾਰ ਕਰਨੀ ਹੈ, ਨਾ ਕਿ ਦੁਬਧਾ ਕਰਨੀ ਹੈ। ਦੁਬਧਾ ਕਮਲਾ ਕਰ ਦਿੰਦੀ ਹੈ। ਕੀ ਕਹਿੰਦੇ ਮਹਾਰਾਜ ਗੁਰਬਾਣੀ ਵਿੱਚ? ਦੁਬਧਾ ਬੌਰੀ ਮਨ ਬੌਰਾਇਆ, ਝੂਠੇ ਲਾਲਚ ਜਨਮ ਗਵਾਇਆ, ਲਪਟ ਰਹੀ, ਲਪਟ ਮੀਨ ਚਿੰਬੜ ਗਈ, ਲਪਟ ਰਹੀ ਫੁਣ ਬੰਧ ਨਾ ਪਾਇਆ। ਕਹਿੰਦੇ ਹੁਣ ਆਪਾਂ ਐਂਡ 'ਤੇ ਜਾ ਕੇ ਕਾਲ ਨੇ ਦੁਬਧਾ ਚਮੇੜਨੀ ਹੈ, ਉਹਦੇ ਤੋਂ ਵੀ ਆਪਾਂ ਸਾਰਿਆਂ ਨੇ ਬਚਣਾ ਵੀ ਦੁਬਧਾ ਨਹੀਂ ਆਉਣ ਦੇਣੀ ਅੰਦਰ। ਜੇ ਬਾਈ ਦੀਵੇ ਕਿਤੇ ਦੁਬਧਾ ਬਣਦੀ ਹੈ, ਨਾਲ ਹੀ ਮਾਲਕ ਨੂੰ ਬੇਨਤੀ ਕਰ ਦਿਓ ਥੋੜ੍ਹੇ ਜਿਹੇ ਸ਼ਬਦਾਂ, ਸੱਚੇ ਪਾਤਸ਼ਾਹ ਮੈਨੂੰ ਬਚਾ ਕੇ ਰੱਖ, ਤੂੰ ਬਚਾ ਸਕਦਾ, ਮੈਨੂੰ ਕਾਲ ਨੇ ਬਹੁਤ ਤੰਗ ਪਰੇਸ਼ਾਨ ਕੀਤਾ, ਤੂੰ ਮੈਨੂੰ ਬਚਾ ਲਾ। ਅਤੇ ਮਾਲਕ ਫਿਰ ਆਪਣੇ ਬੱਚੇ ਦੀ ਲਾਜ ਰੱਖਦਾ ਅਤੇ ਉਹਦੀ ਬਚਾਉਂਦਾ, ਉਹਦੀ ਮਦਦ 'ਤੇ ਆਉਂਦਾ।
मन राजे की मदद से आता, धर्म राय की मदद से आता मालक। सो इस तरह का खेल गुरबाणी के आपां बड़ी तरतीब दे नाल समझाया है। इस खेड नूं आपां समझना है, समझ के इस बंदीखाने दे विच्चों, इस भव सागर दे विच्चों, भवजल बिखमसगा गुरशब्दी पार पाए। तो जदों भव सागर विच्चों पार लंघना है तो इत्थे साधु की संगत करनी बहुत ही जरूरी है। साधु की संगत बहुत जरूरी दसी गई आपां नूं। ये हुण आपां नूं गुरु ग्रंथ साहिब महाराज बाणी विच दसदे ने, कहिंदे वी तुसीं सारे ने काल दे बंदीखाने दे विच्चों निकलना, निकल के मालक नूं मिलना है। ते की कह रहे ने गुरु पंजवें पातशाह जी समझा रहे ने, कहिंदे बिखे कड़त्तन सगल माहें जगत रही लपटाए। कड़त्तन बिख की माया। फिर अगे कहिंदे नानक जन विचारिया मीठा हर का नाउं। कहिंदे जदों मना ने विचारिया संगत विच आ के पता लगा कि सब तो मिठा की है, नाउं नाम है मिठा। फिर कहिंदे ये निशानी साध की जिस भेटत तरी है, जम कंकर नेड़ ना आवी फिर बहुड़ ना मरिए। भव सागर संसार बिख सो पार उतरिए, हर गुण गुफू मन माल हर सब मल पर हरिए। फिर इदू अगे दस रहे ने नानक प्रीतम मिल रहे पार ब्रह्म नर हरिए। कोई विरले ही साधु की संगत करता है, कोई विरला ही, हर एक नहीं करता। तो जे करता है तो उन्हें पछाण ही नहीं, तो वह की समझदा भी वह ये नहीं देखता कि इन्हों का मन जड़ा है वह साधु की पदवी पर आ चुका। वह बाहरी तौर पर देखता है, की देखता जी, बाहरी तौर पर देख के की कहता, ये तो उही है जी फलाना, की कहता पिंड दे खास करके कहते उही है जी जिहड़ा इत्थे तुरिया फिरदा सी। पर ये नहीं देखते भी मालक ने कोई पिछला पूर्वला कर्म, हाँ जी, तो प्रगट होया ते मालक ने ड्यूटी लाई ते आज किन्नी संगत तर रही है, आज किन्नी संगत तर रही है। भव सागर दे विचों जिवें समुंदर नूं भव सागर कहिंदे ने, समुंदर दे विचाले बंदा फस जाए तो दिशा भुल जाए, दिशा भुल जाए ते की हालत होंदी है। ये हालत आपां आपदी समझणी है। आपां शरीर विच रहिंदिआं होइआं शरीर छड्डन तो पहलां सही दिशा वल चल के अकाल पुरख वाहिगुरू जी नाल मिलाप कर लईए, किते इह ना होवे कि जिहड़ा अकाल है अंतम समय इहने सानूं कोई साधन नहीं छड्डना भव सागर विच्चों लंघण वास्ते। बड़ा डरावना, बड़ा भयानक वो रस्ता बन जांदा। वो रस्ता आही है विचारां चों मन ਅਤੇ ਜਿਹਨੂੰ ਪੁੱਛਦੇ ਹਾਂ ਕਈ ਤਾਂ ਜੀ ਹਾਂਜੀ ਸਿਮਰਨ ਕਰਦੇ ਹਾਂ ਪਾਠ ਕਰਦੇ ਹੋ, ਕਹਿੰਦੇ ਹਾਂਜੀ ਪਾਠ ਤਾਂ ਕਰਦੇ ਹਾਂ ਪਰ ਮਨ ਨਹੀਂ ਟਿਕਦਾ। ਅਤੇ ਮਨ ਕਿੱਧਰ ਚਲਾ ਜਾਂਦਾ? ਵਿਚਾਰਾਂ 'ਚ, ਸੋਚਾਂ 'ਚ, ਅੱਡੋ ਅੱਡੀ ਖਿਆਲ ਨੇ। ਕਿਸੇ ਨੂੰ ਕਾਰੋਬਾਰ ਦੇ ਆ ਰਹੇ ਨੇ, ਕਿਸੇ ਨੂੰ ਨੌਕਰੀ ਦੇ ਆ ਰਹੇ ਨੇ, ਕਿਸੇ ਨੂੰ ਪਾਸ ਹੋਣ ਦੇ ਆ ਰਹੇ ਨੇ, ਕਿਸੇ ਨੂੰ ਵੀਜ਼ਾ ਲੱਗਣ ਦੇ ਆ ਰਹੇ ਨੇ, ਹੈ। ਕੋਈ ਖੇਤੀਬਾੜੀ ਦੇ ਕਰ ਰਿਹਾ, ਕੋਈ ਸਰੀਰ ਬਣਾ ਰਿਹਾ, ਉਹਦੇ ਵਿਚਾਰ ਆ ਰਹੇ ਨੇ, ਅਲੱਗ ਅਲੱਗ ਵਿਚਾਰ ਨੇ। ਅਤੇ ਪਰ ਆਪਾਂ ਇਹ ਕੰਮ ਕਰਨੇ ਨੇ, ਇਹ ਕੰਮ ਕਰਨੇ ਨੇ ਹੁਕਮ ਵਿੱਚ ਰਹਿ ਕੇ ਕਰਨੇ। ਕਹਿੰਦੇ 'ਚ ਕਰਨੇ, ਹੁਕਮ ਦੇ ਵਿੱਚ ਰਹਿ ਕੇ ਕਰਨੇ ਨੇ। ਅੱਗੇ ਆਪਾਂ ਬੇਪਰਵਾਹ ਹੋ ਕੇ ਹੁਕਮ ਤੋਂ ਵਾਕੀ ਹੋ ਕੇ ਕੰਮ ਕਰਦੇ ਸੀ, ਹੁਣ ਹੁਕਮ ਵਿੱਚ ਰਹਿ ਕੇ ਕਰਾਂਗੇ ਤਾਂ ਉਹ ਕੋਈ ਕਰਮ ਨਹੀਂ ਗਿਣਿਆ ਜਾਏਗਾ, ਉਹ ਸਾਡਾ ਮਾਲਕ ਦੇ ਘਰੇ ਕਰਮ ਨਹੀਂ ਗਿਣਿਆ ਜਾਏਗਾ। ਜਿਹੜਾ ਹੁਕਮ ਤੋਂ ਬਿਨਾਂ ਕੰਮ ਕਰ ਰਹੇ ਸੀ ਪਹਿਲਾਂ, ਉਹ ਕਰਮ ਗਿਣਿਆ ਜਾਏਗਾ। ਕਰਮਾਂ ਦੇ ਮੁਤਾਬਕ ਸਾਨੂੰ ਅੱਗੇ ਸਰੀਰ ਮਿਲਦਾ ਹੈ, ਅੱਗੇ ਸਰੀਰ ਮਿਲਦਾ ਹੈ। ਜਿਸ ਤਰ੍ਹਾਂ ਦੇ ਕਰਮ ਕਰਾਂਗੇ ਉਹੋ ਜਿਹਾ ਅਗਲਾ ਬੋਡੀ ਮਿਲ ਜਾਏਗੀ, ਅਗਲੀ ਚੈਸੀ ਮਿਲ ਜਾਏਗੀ ਸਾਡੇ ਮਨ ਨੂੰ। ਨਹੀਂ, ਆਪਾਂ ਇਸ ਤਰ੍ਹਾਂ ਦੇ ਕਰਮ ਕਰੀਏ ਕਿ ਅਸੀਂ ਮਾਲਕ ਦੇ ਨੇੜੇ ਹੋ ਜਾਈਏ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਇਹੋ ਜਿਹੇ ਕਰਮ ਕਰੀਏ ਕਿ ਮਾਲਕ ਦੇ ਨੇੜੇ ਹੋ ਜਾਈਏ। ਅਤੇ ਉਹ ਕਿਹੜੇ ਕਰਮ ਨੇ? ਸੰਗਤ ਕਰਕੇ ਸਿਮਰਨ ਕਰਨਾ ਸਿੱਖੋ, ਸਿਮਰਨ ਕਰਕੇ ਅਨਹਦ ਸ਼ਬਦ ਸੁਣਨਾ ਸ਼ੁਰੂ ਕਰੋ। ਅਨਹਦ ਸ਼ਬਦ ਨੂੰ ਸੁਣ ਕੇ ਤੂਰ ਵੱਜੇਗਾ, ਫਿਰ ਤੂਰ ਜਦੋਂ ਵੱਜੇਗਾ ਜਿਹਨੂੰ ਆਪਾਂ ਕਹਿੰਦੇ ਹਾਂ ਵਾਜੇ ਅਨਹਦ ਤੂਰੇ, ਫਿਰ ਤੂਰ ਦੇ ਵਿੱਚ ਸਮਾ ਕੇ ਤੁਸੀਂ ਆਪਣੇ ਮੂਲ ਨੂੰ, ਪ੍ਰਕਾਸ਼ ਨੂੰ ਮਿਲ ਲਓ। ਹਾਂਜੀ, ਇਸ ਤਰ੍ਹਾਂ ਦਾ ਜੀਵਨ ਜੇ ਤੁਸੀਂ ਗੁਜ਼ਾਰਨਾ ਸ਼ੁਰੂ ਕਰ ਦਿਓਗੇ ਤਾਂ ਨਾਲ ਦੀ ਨਾਲ ਫਿਰ ਜਿਹੜੇ ਪਹਿਲਾਂ ਕੰਮ ਕਰਦੇ ਸੀ ਉਹ ਛੱਡਣੇ ਨਹੀਂ, ਉਹ ਉਵੇਂ ਹੀ ਜਾਰੀ ਰੱਖਣੇ ਨੇ। ਜਿਹੜੀ ਕਿਰਤ ਕਰਦੇ ਹੋ ਕਿਰਤ ਕਰੋ,
ਜੇ ਘਰ ਗ੍ਰਹਿਸਥ ਜੀਵਨ ਅਪਣਾਇਆ ਤਾਂ ਘਰ ਗ੍ਰਹਿਸਥ ਦੇ ਵਿੱਚ ਵਿਚਰਦਿਆਂ ਹੋਇਆਂ ਕਿਰਤ ਕਰੋ, ਬੱਚਿਆਂ ਦੀ ਪਾਲਣ ਪੋਸ਼ਣ ਕਰਦਿਆਂ ਹੋਇਆਂ, ਦੇਖ ਰੇਖ ਕਰਦਿਆਂ ਹੋਇਆਂ, ਮਾਂ ਪਿਓ ਨੂੰ ਦੇਖਦਿਆਂ ਹੋਇਆਂ, ਸੇਵਾ ਸੰਭਾਲ ਕਰਦਿਆਂ ਹੋਇਆਂ ਕਿਰਤ ਕਰੋ, ਨਾਲ ਮਾਲਕ ਦੀ ਬੰਦਗੀ ਜਾਰੀ ਰੱਖੋ ਅਤੇ ਇੱਕ ਦਿਨ ਤੁਹਾਡੀ ਬੰਦਗੀ ਜਿਹੜੀ ਭਗਤੀ ਹੈ ਉਹ ਮਾਲਕ ਦੇ ਘਰ ਪ੍ਰਵਾਨ ਹੋ ਜਾਵੇਗੀ, ਇੱਕ ਦਿਨ ਭਗਤੀ ਪ੍ਰਵਾਨ ਹੋ ਜਾਵੇਗੀ। ਅਤੇ ਜਿੱਦਣ ਭਗਤੀ ਪ੍ਰਵਾਨ ਹੋਊਗੀ ਤੁਹਾਡੀ, ਉਦਨ ਫਿਰ ਮਾਲਕ ਕੀ ਕਰੇਗਾ, ਤੁਹਾਡੀ ਡਿਊਟੀ ਲਾਏਗਾ ਪ੍ਰਚਾਰ ਕਰਨ ਦੀ। ਕਿਹੜੀ ਡਿਊਟੀ ਲਾਏਗਾ ਜੀ? ਹੁਣ ਪੁੱਤ ਤੇਰੀ ਭਗਤੀ ਪ੍ਰਵਾਨ ਹੋ ਗਈ, ਹੁਣ ਪ੍ਰਚਾਰ ਕਰ, ਹੁਣ ਮੇਰਾ ਭੇਦ ਦੇ ਦੂਜਿਆਂ ਨੂੰ, ਮੇਰਾ ਭੇਦ ਦੇ ਜਿਨ੍ਹਾਂ ਨੂੰ ਨਹੀਂ ਮੇਰਾ ਭੇਦ, ਉਹ ਤੇਰੇ ਕੋਲ ਆਉਣਗੇ ਅਤੇ ਤੂੰ ਆਪਦੀ ਡਿਊਟੀ ਸਮਝ ਕੇ ਆਪਦੀ ਡਿਊਟੀ ਨਿਭਾਉਣੀ ਹੈ ਅਤੇ ਸਾਰਿਆਂ ਨੂੰ ਪਿਆਰ ਨਾਲ ਮੇਰਾ ਭੇਦ ਦੇਣਾ। ਇਹ ਫਿਰ ਡਿਊਟੀ ਲੱਗ ਜਾਂਦੀ। ਉਸ ਭੇਦ ਦੇਣ ਨੂੰ ਕਹਿੰਦੇ ਨੇ ਅਕਥ ਕਹਾਣੀ, ਵੀ ਕਿਵੇਂ ਸਾਡਾ ਮਨ ਇਸ ਸੱਚ ਨਾਲੋਂ ਸਾਡੇ ਆਪਦੇ ਮੂਲ ਨਾਲੋਂ ਵਿਛੜਿਆ, ਕਿਵੇਂ ਜੂਨਾਂ ਵਿੱਚ ਆਇਆ, ਜੂਨਾਂ ਵਿੱਚ ਆਏ ਨੂੰ ਕਿਵੇਂ ਮਨੁੱਖ ਜਾਮਾ ਮਿਲਿਆ, ਮਨੁੱਖ ਜਾਮੇ ਵਿੱਚ ਆ ਕੇ ਕਿਵੇਂ ਸੰਗਤ ਕਰਕੇ ਆਪਾਂ ਭੇਕ ਖੇਡ ਨੂੰ ਸਮਝ ਕੇ ਤਾਲ ਦੇ ਇਲਾਕੇ 'ਚੋਂ ਸਰੀਰ ਵਿੱਚ ਰਹਿੰਦਿਆਂ ਹੋਇਆਂ ਨਿਕਲਣਾ ਸਿੱਖ ਲਈਏ। ਅਤੇ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਨਿਕਲਣਾ ਕਿਵੇਂ ਆ? ਇੱਕ ਸਕਿੰਟ ਦੇ ਵਿੱਚ, ਇੱਕ ਮਿੰਟ ਦੇ ਵਿੱਚ, ਮੈਨੂੰ ਪਤਾ ਜੀ 30-60 ਸੈਕਿੰਡ ਹੁੰਦੇ ਆ, ਅਤੇ ਮੈਂ ਕਿੰਨੇ 'ਚ ਕਹਿ ਰਿਹਾ ਜੀ? ਇੱਕ ਸਕਿੰਟ ਦੇ ਵਿੱਚ ਕਹਿ ਰਿਹਾ ਮੈਂ। ਉਹ ਵਿਧੀ ਫਟਾਫਟ ਲਾਉਣੀ ਹੈ। ਕਿਵੇਂ ਲਾਉਣੀ ਹੈ ਜੀ? ਫਟਾਫਟ ਐਂ ਲਾ ਲੈਣੀ, ਅਤੇ ਜਦੋਂ ਵਿਧੀ ਲੱਗ ਗਈ ਫੁਰਨਾ ਹੀ ਕੋਈ ਨਹੀਂ। ਇਹ ਗਿਆਨ, ਇਹ ਭੇਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਦਿੱਤਾ ਗਿਆ। ਜੇ ਅਸੀਂ ਗੁਰੂ ਦੀ ਸ਼ਰਨ ਵਿੱਚ ਆਵਾਂਗੇ, ਬੈਠਾਂਗੇ, ਤਾਂ ਇਹ ਭੇਦ ਖੁੱਲ੍ਹੇਗਾ। ਜਿਵੇਂ ਜਿਵੇਂ ਭੇਦ ਖੁੱਲ੍ਹਦਾ ਜਾਏਗਾ, ਤੁਹਾਨੂੰ ਇਹ ਆਨੰਦ ਆਏਗਾ, ਰਸ ਆਏਗਾ ਕਿ ਇਹ ਤਾਂ ਗੱਲ ਹੀ ਅਸਲੀ ਹੈ। ਹਾਂਜੀ, ਹੋਰ ਕਹਾਣੀਆਂ ਸੁਣਨ ਨੂੰ ਤੁਹਾਡਾ, ਮੈਂ ਨਹੀਂ ਕਹਿੰਦਾ, ਆਪਣੇ ਆਪ ਹੀ ਨਹੀਂ ਤੁਹਾਡਾ ਮਨ ਕਰੇਗਾ। ਤੁਸੀਂ ਇਹ ਪ੍ਰੈਕਟੀਕਲ ਕਰ ਲਓ, ਨਵਾਂ ਗੁਰਮੁਖ ਲਿਆਓ, ਉਹ ਪਹਿਲਾਂ ਹੋਰ ਕਹਾਣੀਆਂ ਸੁਣਦਾ। ਇੱਥੇ ਆਪਾਂ ਪ੍ਰੈਕਟੀਕਲ ਕਰਾਵਾਂਗੇ, ਮਹੀਨੇ ਡੇਢ ਮਹੀਨੇ ਬਾਅਦ ਉਹਨਾਂ ਨੂੰ ਪੁੱਛਾਂਗੇ, ਹਾਂਜੀ ਕਿਵੇਂ ਆ? ਉਹ ਆਪ ਕਹੇਗਾ ਜੀ ਹੁਣ ਅਸਲੀ ਕਹਾਣੀ ਸੁਣਨ ਨੂੰ ਜੀ ਕਰਦਾ। ਜਿਹੜੀ ਮੇਰੀ ਆਪਦੀ ਕਹਾਣੀ ਆ, ਅਤੇ ਉਹ ਕਹਾਣੀ ਕਿਹੜੀ ਆ ਜੀ? ਅਕਥ ਕਹਾਣੀ। ਕਿਹੜੀ ਆ ਜੀ? ਆਵੋ ਸੰਤ ਪਿਆਰਿਓ, ਅਕਥ ਕੀ ਕਰੇ ਕਹਾਣੀ, ਕਰੇ ਕਹਾਣੀ ਅਕਥ ਕੇਰੀ, ਕਿੱਤ ਦੁਆਰੇ ਪਾਈਏ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਏ। ਕਹਿੰਦੇ ਮਾਲਕ ਵਿਚਾਰ ਕਰਨੀ ਹੁੰਦੀ ਆਪਾਂ, ਵੀ ਮਾਲਕ ਕਿਹੜੇ ਦਰ ਦੇ ਉੱਤੇ ਬੈਠਾ, ਉਹਨੂੰ ਕਿਵੇਂ ਮਿਲਿਆ ਜਾਏ। ਇਹ ਫਿਰ ਸਾਰਾ ਖੇਲ ਜਦੋਂ ਸਮਝ ਆਉਂਦਾ, ਫਿਰ ਸਾਡੇ ਅੰਦਰ ਇੱਕ ਰੁਚੀ ਪੈਦਾ ਹੋ ਜਾਂਦੀ ਹੈ ਵੀ ਇਸ ਤੋਂ ਅੱਗੇ ਕੀ ਦੱਸਿਆ ਜਾਏਗਾ, ਉਸ ਤੋਂ ਅੱਗੇ ਫਿਰ ਕੀ ਦੱਸਿਆ ਜਾਏਗਾ। ਫਿਰ ਉਹ ਸਵਾਲ ਪੈਦਾ ਹੁੰਦੇ ਨੇ, ਫਿਰ ਜਿਹੜੀਆਂ ਕਹਾਣੀਆਂ ਬਾਹਰ ਮੁਖੀ ਨੇ ਉਹ ਸੁਣਨ ਨੂੰ ਜੀ ਨਹੀਂ ਕਰੇਗਾ। ਬਿਲਕੁਲ, ਇਹ ਅਸੀਂ ਲਿਖ ਕੇ ਦਿੰਦੇ ਹਾਂ ਤੁਹਾਨੂੰ, ਤੁਸੀਂ ਇਸ ਖੇਡ ਨੂੰ ਚੰਗੀ ਤਰ੍ਹਾਂ ਸਮਝ ਲਓ। ਅਨਹਦ ਸ਼ਬਦ ਸੁਣਨ ਲੱਗ ਜੇ, ਅੰਮ੍ਰਿਤ ਰਸ ਆਉਣ ਲੱਗ ਜੇ, ਤਾਂ ਤੁਸੀਂ ਆਪ ਹੀ ਕਹੋਗੇ ਜੀ ਨਹੀਂ ਜੀ, ਇਹ ਤਾਂ ਆਨੰਦ ਹੀ ਵੱਖਰਾ, ਅਤੇ ਆਨੰਦ ਹੀ ਲੈਣਾ ਆਪਾਂ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ 'ਤੇ ਜਾਣਿਆ, ਗੁਰੂ 'ਤੇ ਜਾਣਿਆ, ਗੁਰੂ ਦੀ ਛਨ ਵਿੱਚ ਆ ਕੇ ਉਹ ਸਮਝਾਏਗਾ ਸਾਨੂੰ, ਫਿਰ ਸਦੀਵੀ ਆਨੰਦ ਆਏਗਾ। ਗੁਰੂ ਕੀ ਸਿਖਾਏਗਾ? ਗੁਰੂ ਦੇ ਕੋਲ ਜੋ ਗਿਆਨ ਹੈ ਤੁਹਾਨੂੰ ਪ੍ਰੈਕਟੀਕਲ ਕਰਾਏਗਾ। ਹਾਂਜੀ, ਜੇ ਗੁਰੂ ਆਪ ਮਿਲਿਆ ਹੋਇਆ ਹੋਏਗਾ ਤਾਂ ਤੁਹਾਨੂੰ ਵੀ ਮਾਲਕ ਨਾਲ ਮਿਲਾ ਦੇਗਾ, ਅਤੇ ਫਿਰ ਤੁਸੀਂ ਮਾਲਕ ਦੀ ਛਨ ਵਿੱਚ ਚਲੇ ਜਾਓਗੇ, ਤੁਹਾਨੂੰ ਉੱਥੇ ਸੁੱਖ ਮਿਲੇਗਾ। ਤੂੰ ਠਾਕੁਰ ਤੁਮ ਪੇ ਅਰਦਾਸ, ਜੀਓ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁੱਖ ਕਨੇਰੇ। ਕਨੇਰੇ ਸੁੱਖ ਮਿਲਣਗੇ, ਥੋੜ੍ਹੇ ਬਹੁਤ ਨਹੀਂ ਦੱਸਿਆ, ਬੜੇ ਦੱਸੇ ਨੇ, ਕਨੇਰੇ ਸੁੱਖ ਮਿਲਣਗੇ। ਇੱਥੇ ਕਿੰਨੇ ਕੁ ਸੁੱਖ ਮਾਣੇ ਆਪਾਂ? ਪਹਿਲੀ ਗੱਲ, ਚੰਗੀ ਤਰ੍ਹਾਂ ਮਾਣੇ ਨਹੀਂ ਕੋਈ, ਕਿਉਂਕਿ ਕੋਈ ਨਾ ਕੋਈ ਟੈਨਸ਼ਨ ਪੈ ਜਾਂਦੀ, ਕੋਈ ਨਾ ਕੋਈ ਟੈਨਸ਼ਨ ਪੈ ਜਾਂਦੀ, ਅਤੇ ਹੌਲੀ ਹੌਲੀ ਉਹ ਮਾਲਕ ਜਿਹੜੀਆਂ ਨੇ ਟੈਨਸ਼ਨਾਂ ਜਿਸ ਕਾਰਨ ਪਈਆਂ ਹੁੰਦੀਆਂ ਨੇ, ਉਹ ਕਾਰਨ ਜਦੋਂ ਸਹੀ ਹੋ ਜਾਂਦੇ ਨੇ, ਫਿਰ ਟੈਨਸ਼ਨ ਮਿਟ ਜਾਂਦੀ ਆ, ਫਿਰ ਟੈਨਸ਼ਨ ਪਾ ਲੈਂਦੇ ਹਾਂ। ਹਾਂਜੀ, ਫਿਰ ਉਹ ਮਿਟਦੀ ਆ, ਫਿਰ ਪਾ ਲੈਂਦੇ ਹਾਂ, ਨਵੀਂ ਤੋਂ ਨਵੀਂ ਟੈਨਸ਼ਨ ਅਸੀਂ ਆਪ ਸਹੇੜਦੇ ਹਾਂ। ਕਿਵੇਂ ਸਹੇੜਦੇ ਹਾਂ? ਪਹਿਲਾਂ ਕਹਿੰਦੇ ਆਹ ਹੋ ਜਾਏ ਜੀ, ਫਿਰ ਉਹ ਹੋ ਜਾਂਦਾ, ਫਿਰ ਕਹਿੰਦੇ ਨਹੀਂ ਹੁਣ ਮਹਾਰਾਜ ਆਹ ਹੋ ਜਾਏ ਜੀ, ਫਿਰ ਕਹਿੰਦੇ ਉਹ ਹੋ ਗਿਆ, ਫਿਰ ਕਹਿੰਦੇ ਨਹੀਂ ਆਹ ਹੋ ਜਾਏ ਜੀ, ਇਹ ਤਾਂ ਮੁੱਕਣੀਆਂ ਹੀ ਨਹੀਂ। ਇੱਕੋ ਹੀ ਚੀਜ਼ ਮੰਗੋ, ਵਿਣ ਤੋਂ ਦੋ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇ ਨਾਮ ਸੰਤੋਖੀਆ, ਉਤਰੇ ਮਨ ਕੀ
ਭੁੱਖ, ਬਸ ਇੱਕੋ ਹੀ ਚੀਜ਼ ਮੰਗੋ, ਮਹਾਰਾਜ ਤੇਰੇ ਤੋਂ ਬਿਨਾਂ ਮੈਂ ਕੁਛ ਨਹੀਂ ਮੰਗਣਾ, ਅਤੇ ਤੇਰੇ ਨਾਲ ਜੇ ਮੇਰਾ ਮਿਲਾਪ ਹੋਏਗਾ ਉਹ ਨਾਮ ਨਾਲ ਹੋਏਗਾ, ਅਤੇ ਨਾਮ ਦੇ ਸਤਿਗੁਰ ਸਿੱਖ ਕੋ ਨਾਮ ਧਨ ਦੇ ਗੁਰ ਕਾ ਸਿੱਖ ਵਡਭਾਗੀ ਹੈ। ਆਓ ਫਿਰ ਉਹ ਨਾਮ ਲੈਣ ਵਾਸਤੇ ਅੱਗੇ ਆਪਾਂ ਸੁਣਦੇ ਹੁੰਦੇ ਸੀ, ਕਹਿੰਦੇ ਜੀ ਜੇ ਭਾਂਡਾ ਸ਼ੁੱਧ ਹੋਏਗਾ ਤਾਂ ਵਸਤੂ ਪਏਗੀ, ਅਤੇ ਹੁਣ ਭਾਂਡਾ ਕਿਹੜਾ ਜੀ? ਮਨ ਭਾਂਡਾ ਕਿਹੜਾ? ਮਨ ਮੈਲਾ ਹੋਇਆ, ਭਾਂਡਾ ਮੈਲਾ ਹੋਇਆ ਹੈ, ਅਤੇ ਉਹਨੂੰ ਸ਼ੁੱਧ ਕਰ ਲਈਏ ਅਤੇ ਉਹਦੇ ਵਿੱਚ ਫਿਰ ਹਰੀ ਵਸਤੂ ਪੈ ਜਾਏ। ਆਓ ਫਿਰ ਕਿਵੇਂ ਸ਼ੁੱਧ ਕਰਨਾ? ਵਾਹ ਗੁਰੂ, ਪਿਆਰ ਨਾਲ ਆਪੋ ਆਪਣੀ ਆਵਾਜ਼ ਨੂੰ ਸੁਣਨਾ, ਨੇਤਰ ਬੰਦ ਕਰ ਲਓ ਜੀ, ਕਰੋ ਸ਼ੁਰੂ। ਵਾਹ ਗੁਰੂ, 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 ਵਾਹ ਗੁਰੂ।